सन 47 ਦਾ ਸੰਤਾਪ ਆਪਣੇ ਹੱਡਾਂ ਤੇ ਹੰਡਾਉਣ ਵਾਲੇ ਇਹ ਨੇ ਬਾਬਾ ਜੀ ਰਹਿਮਦੀਨ। 47 ਦੇ ਹੱਲੇ ਵਿੱਚ ਇਹਨਾਂ ਦਾ ਪੂਰਾ ਪਿੰਡ ਕਤਲ ਹੋ ਗਿਆ ਤੇ ਇਹਨਾਂ ਨੂੰ ਇੱਕ ਸਿੱਖ ਨੇ ਗੋਦ 'ਚ ਲੈ ਲਿਆ। ਉਹਨਾਂ ਨੇ ਫਿਰ ਤੁਹਾਡਾ ਨਾਂ ਕੀ ਰੱਖਿਆ? मेरा नाम ਹਾਂਜੀ नाम ही पूछ लै ਹਾਂਜੀ नाम फिर सिखा ने अपने बदल ले पहले सिख बनाया। मेरे नाम तो भाई रखा मिंदर सिंह। ਮਹਿੰਦਰ ਸਿੰਘ। हाँ मेरे भरा भी नाम रखा खजान सिंह। खजान सिंह ਅੱਛਾ खजान सिंह। ਬਾਬਾ ਜੀ ਨੇ 10 ਸਾਲ ਇੱਕ ਸਿੱਖ ਖਾਨਦਾਨ ਵਿੱਚ ਗੁਜ਼ਾਰੇ ਤੇ ਉਹਨਾਂ ਨੇ ਔਲਾਦ ਵਾਂਗ ਇਹਨਾਂ ਨੂੰ ਪਾਲਿਆ। हाँ सिख बनाया साढ़े कच्छे भी पाते सिख की होए कच्छे बाद सिख ਉਹਦੇ ਨਾਲ ਫਿਰ ਕੋਈ 8-10 ਸਾਲ ਅਸੀਂ ਰਹੇ ਦੋਵੇਂ ਭਾਈ 8-10 ਸਾਲ। ਤੁਸੀਂ ਕਿੰਨੀ ਦੇਰ ਰਹੇ ਉੱਥੇ? 10 ਸਾਲ ਸਿੱਖਾਂ ਨਾਲ ਰਹੇ। ਮਨਿੰਦਰ ਸਿੰਘ ਬਣਨ ਤੋਂ ਬਾਅਦ ਰਹਿਮਦੀਨ ਨੇ ਗੁਰਦੁਆਰੇ ਵੀ ਜਾਣਾ ਤੇ ਬਾਣੀ ਵੀ ਪੜਿਆ ਕਰਨੀ। ਗ੍ਰੰਥ ਵੀ ਪੜ ਲੈਂਦੇ ਹੋਵੋਗੇ? ਗ੍ਰੰਥ ਕਰਨੀ ਮੈਨੂੰ ਆਉਂਦਾ ਸੀ। ਅੱਛਾ ਛੋਟੇ ਛੋਟੇ ਤੇ ਮਾੜਾ ਮੋਟਾ ਬਾਣੀ ਸਿਖਾਉਂਦਾ ਸੀ। ਅੱਛਾ ਆਪਣੀ ਬਾਣੀ ਸਿਖਾਉਂਦੀ ਬਾਣੀ ਮੇਰੇ ਹੁਣ ਵੀ ਯਾਦ ਹੈ। ਏਕ ਓਂਕਾਰ ਸਤਨਾਮ ਆਪ ਸੱਚ ਜਗਾਤ ਸੱਚ ਹੈ ਪੀ ਸੱਚ ਸੋਚਾ ਸੋਚਣਾ ਜੇ ਸੋਚੀ ਬਖਬਾਰ ਕੇ ਵਿਚਾਰਾ ਹੋਇਆ ਕਿ ਬੂੜਾ ਟੁੱਟਾ ਪਾਲ ਹੁਕਮ ਜਾਈਂ ਜਨਨਾ ਨਾਨਕ ਲੈ ਚਲਣਾ। ਪਰ ਲੇਖਾਂ ਵਿੱਚ ਫਿਰ ਇੱਕ ਹੋਰ ਵਿਛੋੜਾ ਲਿਖਿਆ ਸੀ। ਜਦੋਂ 10 ਸਾਲਾਂ ਬਾਅਦ ਪੁਲਿਸ ਜ਼ਬਰਦਸਤੀ ਇਹਨਾਂ ਨੂੰ ਕੈਂਪ ਲੈ ਆਂਦੀ ਏ ਤੇ ਈਸਰ ਸਿੰਘ ਪਾਗਲਾ ਹਾਰ ਪਿੱਛੇ ਭਜਦਾ ਏ ਤੇ ਆਪਣੇ ਵਾਲ ਖੋਂਦਾ ਏ। ਤੇ ਉਦੋਂ ਈਸਰ ਸਿੰਘ ਦੀ ਕੀ ਹਾਲਤ ਸੀ? ਉਹ ਟੱਕਰਾਂ ਮਾਰੇ ਕੰਨਾਂ 'ਚ ਹਿੰਮਤ ਵਾਲੇ ਨੇ। ਕੰਨਾਂ 'ਚ ਟੱਕਰਾਂ ਮਾਰਦਾ ਵੀ ਤਾਂ ਮੰਗੂ ਪਾਲੇ ਨੇ ਕਹਿੰਦਾ ਹਾਂ ਪੱਪਾ ਮੰਗ ਰੱਖਿਓ ਤੇ ਆਪਣਾ ਨਾਮ ਦੱਸਿਆ ਜੇ? ਮੇਰਾ ਨਾਮ ਰਹਿਮਦੀਨ ਹੈ ਜੀ। ਤੇ ਤੁਹਾਡੇ ਵਾਲਦ ਸਾਹਿਬ ਦਾ? ਮੇਰੇ ਬਾਪ ਸਾਹਿਬ ਦਾ ਰਹਿਮਦੀਨ ਬਲ ਬਰਕਤ। ਬਰਕਤ। ਅੱਛਾ ਇਸ ਵੇਲੇ ਅਸੀਂ ਕਿਹੜੇ ਪਿੰਡ 'ਚ ਬੈਠੇ ਆ? ਆਪਾਂ ਗਰਾਇਆ ਵਾਲੇ 'ਚ। ਗੁਰਾਏ ਵਾਲੇ 'ਚ? ਹਾਂ ਗਰਾਇਆ ਵਾਲਾ। ਗੁਰਾਏ ਵਾਲਾ। ਹਾਂ ਮੁਰਜੀ ਇਹ ਜਿਹੜਾ ਗੁਰਾਏ ਵਾਲਾ ਪਿੰਡ ਏ ਇਹ ਤਹਿਸੀਲ ਕਿਹੜੀ ਏ ਤੇ ਜ਼ਿਲ੍ਹਾ ਕਿਹੜਾ ਹੈ? ਇਹ ਜਿਹੜਾ ਆਪਣਾ ਹੈ ਨਾ ਜ਼ਿਲ੍ਹਾ ਸ਼ੇਖੂਪੁਰ ਹੈ। ਹਾਂਜੀ ਸ਼ੇਖੂਪੁਰ। ਅੱਛਾ ਤੁਸੀਂ ਇੱਥੋਂ ਦੇ ਵਸਿੰਦੇ ਹੋ? ਨਹੀਂ ਉੱਧਰੋਂ ਆਏ ਹੋਏ ਹਾਂ। ਅੱਛਾ ਉਧਰੋਂ ਆਏ ਜੀ? ਹਿੰਦੁਸਤਾਨ 'ਚ। ਹਾਂ। ਹਿੰਦੁਸਤਾਨ 'ਚ ਆਪਣਾ ਕਿਹੜਾ ਪਿੰਡ ਹੈ? ਸਾਡਾ ਪਿੰਡ ਦੀ ਪੱਦਲਬੜ ਹੀਰਪੂਰੀ ਜ਼ਿਲ੍ਹਾ ਅੰਬਾਲਾ ਦੀ ਬਰਨਾਲਾ ਅੱਛਾ ਪਟਿਆਲਾ ਜ਼ਿਲ੍ਹਾ ਪਟਿਆਲਾ ਰਿਆਸਤ ਪਟਿਆਲਾ ਸੀ ਜਿਹੜਾ ਇਹ ਆਪਣਾ ਪਿੰਡ। ਇਹਦੇ ਆਲ ਦੁਆਲ ਕਿਹੜੇ ਕਿਹੜੇ ਪਿੰਡ ਸੀ? ਇੱਥੇ ਕੋ ਉੱਥੇ ਉੱਥੇ ਸਾਡੇ ਉਹਦਾ ਭਾਈ ਜੱਟਾਂ ਦੇ ਸਾਡਾ ਪਿੰਡ ਪਟਿਆਲੇ ਘੁੰਮਾਉਣ ਦੇ ਹਾਲ ਇਹ ਆ ਦੇਖਣਾ ਆ ਪਿੰਡ ਸਾਡਾ ਵੀ ਇਹਦਾ ਆ ਭੋਜੋ ਵਾਲੀ। ਅੱਛਾ ਜੀ। ਆ ਫਿਰ ਪਲਾ ਸੌਰ ਆ ਅੱਛਾ ਫਰਮਾਨ ਆ ਭੁੱਲੇੜੀ ਜੀ। ਆ ਮੀਰੇੜੀ ਆ ਕੌਲ ਸੇੜੀ ਆ ਚੰਦਪੁਰ ਇਹ ਪਿੰਡ ਦੇ ਸਾਰੇ ਜੱਟਾਂ ਦੇ। ਅੱਛਾ ਸਾਡਾ ਪਿੰਡ ਦੀ ਵਿਚਾਲੇ ਘੁੰਮਾਂ ਦਾ ਰਾਮਾਈ ਟੂੜੇ ਵੀ ਤੇ ਚਮਾਰ ਵੀ ਤੇ ਸਿੱਖ ਵੀ ਤੇ ਜੱਟ ਵੀ ਤੇ ਜਿਹੜਾ ਸਾਡੇ ਪਿੰਡ ਦਾ ਸੰਤ ਸੀ ਉਹ ਜਾਣੀ 34 ਦੇ ਉਹਦੇ ਮੁੰਡਾ ਮੰਗਿਆ ਤੇ 24 ਦੀ ਜਾਣੀ ਸਮਝੋ ਆਪਣੇ ਪਿੰਡ में ਪਾਇਆ। ਸਹੀ। ਸਾਰੇ ਸਭ ਨੂੰ ਪਹਿਲਾਂ ਸਾਡਾ ਪਿੰਡ ਮਾਰਿਆ ਸੀ। ਅੱਛਾ ਅੱਛਾ ਚਲੋ ਇਹ ਤੁਹਾਡੇ ਕੋਲ ਹੈ ਪੁੱਛਣੇ ਹੈ ਸਾਨੂੰ ਥੋੜਾ ਕੋ ਪਿੰਡ ਦੀਆਂ ਗੱਲਾਂ ਦੱਸੋ। ਜਿਹੜਾ ਆਪਣਾ ਪਿੰਡ ਸੀ ਹਾਂ ਇਹ ਪਿੰਡ ਦੇ ਵਿੱਚ ਆਬਾਦੀ ਰਲਵੀਂ ਸੀ? ਹਾਂ ਸਿੱਖ ਵੀ ਸਨ, ਹਿੰਦੂ ਵੀ ਸਨ, ਮੁਸਲਮਾਨ ਵੀ ਸਨ। ਟੂੜੇ ਵੀ ਚਮਾਰ ਵੀ ਤੇ ਹਾਂ ਸੈਂਸੀ ਵੀ ਤੇ ਅੱਛਾ ਅੱਛਾ। ਸਾਰੇ ਤੁਹਾਡੀ ਉਦੋਂ ਉਮਰ ਕਿੰਨੀ ਸੀ? ਉਦੋਂ ਮੇਰੀ ਉਮਰ ਹੋਊਗੀ ਭਾਈ 10 ਸਾਲ ਦਾ ਹੂੰ ਮੈਂ 12 ਸਾਲ ਦਾ ਹੂੰ। ਦੋ ਭਰਾ ਤਿੰਨ ਭਰਾ ਤੇ ਸਕੂਲ ਜਾਂਦੇ ਸੀ? ਨਹੀਂ ਸਕੂਲ ਕਿੱਥੇ ਜਾਂਦੇ ਤੇ ਮਾਂ ਪਿਓ ਪਹਿਲਾਂ ਹੀ ਮਰ ਗਏ ਤੇ ਨਿੱਕੇ ਨਿੱਕਿਆਂ ਦੇ। ਤਿੰਨ ਭਰਾ ਤੇ ਮਾਂ ਵੀ ਪਹਿਲਾਂ ਪਿਓ ਮਰ ਗਿਆ ਫਿਰ ਮਾਂ ਮਰ ਗਈ। ਮੇਰਾ ਭਰਾ ਰੋਟੀ ਲਾ ਕੇ ਦਿੰਦਾ ਹੁੰਦਾ ਸੀ।
ਤੇ ਪਿੰਡ 'ਚ ਨੰਬਰਦਾਰੀਆਂ ਕਿੰਨੀਆਂ ਸਨ? ਨੰਬਰਦਾਰੀਆਂ 4 2 ਨੰਬਰਦਾਰੀਆਂ ਮੁਸਲਮਾਨਾਂ ਦੀਆਂ, ਅੱਛਾ 2 ਦੀਆਂ ਸਿੱਖਾਂ ਦੀਆਂ। ਮੁਸਲਮਾਨ ਕਿਹੜੇ ਨੰਬਰਦਾਰ ਸਨ? ਮੁਸਲਮਾਨ ਉਹ ਮੁਸਲਮਾਨਾਂ ਦੇ ਨਾਮ ਹੁਣ ਮੈਂ ਭੁੱਲ ਗਿਆ, ਬੰਦੀ ਖਾ ਜਾ। ਜਿਹੜਾ ਸਿੱਖਾਂ ਦੇ ਨੰਬਰਦਾਰ ਸਨ ਉਹਨਾਂ ਦੇ ਨਾਮਾਂ ਦਾ ਪਤਾ ਹੈ? ਉਹਨਾਂ ਦੇ ਨਾਮਾਂ ਦਾ ਵੀ ਹੁਣ ਭਾਈ ਮੇਰੇ ਨਹੀਂ ਆ ਮਰਦਾ। ਕਹਿੰਦੇ ਸੰਤ ਤੇ ਬੰਤ ਉਹ ਹੋਣੇ ਨੇ। ਉਹ ਸੰਤ ਬੰਦ ਉਹ ਤਾਂ ਹੋ ਗਏ ਸਰਦਾਰ ਤੇ ਨਾ ਚੌਧਰੀ ਦੇ ਵਾਂ ਤੀ ਸੁਬਜੀਤ ਉਹਨੇ ਦਾ ਪਿੰਡ ਮਰਵਾਇਆ। ਹਾਂ ਉਹਨੇ ਪਿੰਡ ਮਰਵਾਇਆ। 47 ਦੇ ਹੱਲਿਆਂ ਤੋਂ ਪਹਿਲੇ ਪਿੰਡ ਦੇ ਵਿੱਚ ਅਮਨ ਅਮਾਨ ਦੇ ਨਾਲ ਵਸਦੇ ਸੀ, ਕੋਈ ਰੋਲਾ ਨਹੀਂ ਸੀ ਹੈ ਨਾ, ਆਪਸ ਵਿੱਚ ਪਿਆਰ ਮੁਹੱਬਤ ਹੈ ਸੀ। ਸਿੱਖ ਮੁਸਲਮਾਨ ਰਲ ਕੇ ਸਰ ਬਾਹਰ ਦੇ ਰਲ ਕੇ ਕੋਈ ਰੋਲਾ ਨਹੀਂ। ਇਹ ਫਿਰ ਅੱਖਾਂ ਕਿਵੇਂ ਬਦਲੀਆਂ? ਇਹ ਪੱਖਾਂ ਤਾਂ ਜਦ ਬਦਲੇ ਪਾਕਿਸਤਾਨ ਵੱਖਰਾ ਬਣਿਆ ਨਾ, ਵੱਖਰਾ ਬਣਿਆ ਨਾ ਪਾਕਿਸਤਾਨ। ਹਾਂਜੀ ਅੰਗਰੇਜ਼ਾਂ ਦੀ ਬਾਦਸ਼ਾਹੀ ਤੇ ਨਹੀਂ, ਹਾਂਜੀ ਉਧਰ ਲੜਾਈ ਲੱਗੀ ਹੋਈ ਸੀ ਨਾ ਸਿੰਘਾਪੁਰ ਮਲਾਇਆ ਕਿ ਜਿੱਥੇ ਨੇ ਬੰਮ ਸਿੱਟਿਆ, ਹਾਂਜੀ ਪਤਾ ਤੈਨੂੰ? ਹਾਂਜੀ ਹਾਂਜੀ। ਇਹ ਫਿਰ ਜਦ ਬਾਬੇ ਨੂੰ ਕਹਿਣ ਲੱਗੇ ਨਾ ਵੀ ਹਿੰਦੂ ਨੇ ਜ਼ਿਆਦੇ ਆਪਾਂ ਮੁਸਲਮਾਨਾਂ ਥੋੜ੍ਹੇ, ਇਹਨਾਂ ਦੀ ਬਾਦਸ਼ਾਹੀ ਰਹਿਣੀ, ਆਪਾਂ ਨੂੰ ਕੁਛ ਨਹੀਂ ਮਿਲਣਾ। ਤੂੰ ਐਂ ਕਹੇ ਵੀ ਅਸੀਂ ਸਾਨੂੰ ਵੱਖਰੇ, ਅੰਗਰੇਜ਼ਾਂ ਨੂੰ ਕਹੇ ਵੀ ਸਾਨੂੰ ਵੱਖਰੇ ਬਣਾ ਕੇ ਜਾਓ, ਬਸ ਸਾਡਾ ਇੱਛਾ ਬਣ ਕੇ ਦਿਓ, ਆਪਾਂ ਨੂੰ ਕੁਛ ਨਹੀਂ ਮਿਲਣਾ। ਮੈਂ ਕਹਿਣ ਲੱਗਿਆ ਵੀ ਐਂ ਕਰੋ ਆਪਾਂ ਲਿਆ ਕੇ ਨਾ ਵਾਲੇ ਮੋੜੀਆਂ ਦਰਵਾਜ਼ੇ ਰੱਖ ਲਓ, ਮੋੜੀਆਂ ਲਿਆ ਕੇ ਲਾਓ ਬੰਨੇ ਤੇ ਬਹੁਤ ਮੋੜੀਆਂ ਲਿਆ ਕੇ ਲਾਓ ਵੀ ਕੋਈ ਵਿੱਚ ਬੜੇ ਗਰਾ ਤੇ ਐਂ ਮੋੜੀਆਂ ਦੀ ਬਾਤ ਐਂ ਵੀ ਨਿਕਲ ਨਾ ਜਾਣ। ਅੱਛਾ ਬਈ ਮੈਂ ਮੁਸਲਮਾਨ ਰਾਹ ਹੁੰਦਾ ਆਪਣਾ ਘਰੇ ਚਾਰ ਨੇ, ਆਪਣਾ 3 ਤੀਆਂ, ਇੱਕ ਸਿੱਖਾਂ ਕੋਲ ਸੀ, ਇੱਕ ਬਾਣੀਆਂ ਕੋਲ ਸੀ, ਇੱਕ ਮੁਸਲਮਾਨਾਂ ਕੋਲ, ਪਿੰਡ ਆਪਣਾ ਸਾਰੀ ਤਿੰਨ ਪ੍ਰਕਾਰ ਕਰਦੇ ਕੋ ਉਹ ਭਾਈ ਇਸ ਬਾਤ ਨਾਲ ਫਿਰ ਮੋੜੀਆਂ ਲਾਤੀਆਂ ਨਾ ਰਾਤ ਨੂੰ। ਉਹਨਾਂ ਨੂੰ ਪਤਾ ਸੀ ਜਦ ਸਾਨੂੰ ਮੁਸਲਮਾਨਾਂ ਨੂੰ ਕੋਈ ਨਹੀਂ ਪਤਾ ਵੀ ਕੀ ਬਣੂਗਾ। ਮੁਸਲਮਾਨ ਹੱਥ ਦੌੜ ਜਾਣਾ, ਇਕੱਠੇ ਹੋ ਕੇ ਜਾਣਾ ਬਾਹਰ, ਇਕੱਠੇ ਹੋ ਕੇ ਨਾਸ਼ੇ ਕਰਨੀਆਂ ਲੈ ਬਾਹਰ ਇਕੱਠੇ ਹੋ ਕੇ ਜਾਣਾ। ਜਿਸ ਬਾਅਦ ਫਿਰ ਨਾ ਉਹਨਾਂ ਨੂੰ ਪਤਾ ਸੀ ਸਾਨੂੰ ਨੂੰ ਵੀ ਆਹ ਬਣੂਗਾ, ਮੁਸਲਮਾਨ ਬਣੂ ਦੀ। ਪਰ ਹੁਣ ਬਹਿ ਕੇ ਫਿਰ ਕਹਿ ਕਰੋ ਆਪਾਂ ਇਸੇ ਇਕੱਠੇ ਕਰੋ ਪਰ ਆਪਣਾ ਲਈ ਹੁਣ ਤੁਹਾਨੂੰ ਆਪਣਾ ਕਿਹੜਾ ਹੁੰਦਾ, ਹੁਣ ਹੁੰਦਾ ਕੋਈ ਹੈ ਮੌਕਾ ਬੀਤ ਗਿਆ। ਫਿਰ ਭਾਈ ਜਦੋਂ ਫਿਰ ਸਾਡੇ ਪਿੰਡ ਹੱਲਾ ਪਿਆ ਨਾ ਆਲੇ ਦੁਆਲੇ ਦੀ ਪਿੰਡ, ਜਿਵੇਂ ਹੁਣ ਆਲੇ ਦੁਆਲੇ ਦੇ ਪਿੰਡ ਨੇ ਆਏ ਸਾਡੇ ਆਪਣੇ ਆਲੇ ਦੁਆਲੇ ਦੇ ਪਿੰਡ ਨੇ ਨਾ ਮੀਰ ਹੁਸ਼ਿਆਰਪੁਰ ਕੌਸ਼ਲ ਹੁਸ਼ਿਆਰਪੁਰ ਨਾਲ ਦੇ ਪਿੰਡ, ਸਾਰੇ ਪਿੰਡ ਐਂ ਇਕੱਠੇ ਹੁੰਦੇ ਜਿਵੇਂ ਸਾਡਾ ਮੋਗਾ। ਇਹ ਇੱਥੇ ਗੁਰਦੁਆਰਾ ਦੀ ਸਾਡਾ ਸਕੂਲ ਹੈ ਮੁਕੜੀਆਂ ਦਾ, ਇੱਥੇ ਇਕੱਠੇ ਹੁੰਦੇ ਤੇ ਫਿਰ ਐਂ ਜਦੋਂ ਉੱਥੇ ਇਕੱਠੇ ਹੁੰਦੇ ਰਾਤ ਨੂੰ ਕਿਹੜੇ ਪਿੰਡ ਨੂੰ ਪਈਏ। ਉਹ ਫਿਰ ਜਦ ਪਿੰਡ 'ਚ ਉੱਤੇ ਕੋਠਿਆਂ ਦੇ ਇੱਟਾਂ ਰੱਖ ਲਈਆਂ, ਇੱਕ ਦਿਨ ਕਹਿਣਾ ਜਾਗ ਵੇ, ਦੂਏ ਨੇ ਕਹਿਣਾ ਜਾਗ ਵੇ ਬੇਟਾ ਮਾਰਾਂਗੇ ਜਿਹੜਾ ਉਹ ਬਸ ਫਿਰ ਜਦੋਂ ਜਿਸਾ ਲੱਗਣ ਲੱਗਿਆ ਨਾ ਉਹ ਕਹਿਣ ਲੱਗੇ ਮੀਆਂ ਗੱਲ ਸੁਣ ਪਾਕਿਸਤਾਨ ਬਣ ਗਿਆ ਵੱਖਰਾ, ਉਹਨੇ ਛੋਡਾ ਹੁਣ ਕੁਝ ਨਹੀਂ। ਪਰ ਕੋੜੇ ਨੂੰ ਚੜੇ ਉਹ ਕੋੜੇ ਨੂੰ ਚੜ੍ਹ ਕੇ ਆਪਣੇ ਪਾਕਿਸਤਾਨ ਚਲੇ ਗਏ। ਆਦੀ ਮਮ ਚਾਚੇ ਦਾ ਮੁੰਡਾ। ਅੱਛਾ ਉਹ ਕਿ ਉਹ ਪੁੱਠੇ ਕੇ ਸ਼ਾਹ ਦਰਵਾਜ਼ੇ ਘਰ ਬਾਹਰ ਮੂੰਹ ਸਮਾ ਕੇ ਪਾਈਏ ਮੇਰੇ ਅੰਬਰੇ ਮਾਰੇ। ਉਹਨਾਂ ਨੇ ਕਿਹਾ ਹੁਣ ਸੁਬਾਹ ਨੂੰ ਇਹਨਾਂ ਨੂੰ ਸ਼ਾਮ ਬਣਾ ਬਸ ਫਿਰ ਨਾ ਆ ਕੇ ਰੋਟੀਆਂ ਪਕਾ ਲਈਆਂ ਤੀਆਂ, ਤਾਰਾਂ ਕੱਢ ਲਈਆਂ ਸੀ, ਖਾਧੀ ਕਿਸੇ ਨੇ ਨਹੀਂ ਤੀ। ਬਸ ਉਹਨਾਂ ਨੇ ਫਿਰ ਨਾ ਆ ਕੇ ਗੁਰਦੁਆਰੇ ਇੱਥੋਂ ਉੱਠੇ ਉਹ ਅਥੂਬੇ ਸੰਗ ਮੱਥਾ ਟੇਕਿਆ ਗੁਰਦੁਆਰੇ। ਪਿੰਡ ਫਿਰ ਕੇ ਰੱਬਾ ਡਾਉਣ ਗੋਲੀਆਂ ਪੱਕੀਆਂ ਢੀਂ ਕਰਦੀਆਂ ਠਾ ਬਸ ਫਿਰ ਜਿੱਧਰਲੇ ਪਾਸੇ ਜੋਗੀ ਦੇ ਨਾ ਉਧਰਲੇ ਪਾਸੇ ਅੱਗ ਲਾਤੀ ਉਹਨਾਂ ਨੇ, ਉਹ ਜਿਹੜੀ ਬਾਲ ਲਾਈ। ਇਹ ਕਿੰਨੇ ਕੁ ਸਨ ਜਿਨ੍ਹਾਂ ਨੇ ਹਮਲਾ ਕੀਤਾ? ਹੱਲਾ ਜਦੋਂ ਪਿਆ ਹੱਲਾ ਪਿਆ ਨਾਲ ਦੇ ਪਿੰਡ ਜਿਵੇਂ ਆਪਣੇ ਆਜ ਪਿੰਡ ਨੇ ਸਾਰੇ ਪਿੰਡ ਜੱਟਾਂ ਦੇ ਸਾਰੇ ਪਿੰਡ ਰਲ ਕੇ ਪੈ ਗਏ। ਹਾਂ ਜੋ ਆਲੇ ਦੇ ਨਾਲ ਦੇ ਦੂਰੋਂ ਨਹੀਂ ਨਾਲ ਦੇ ਆਲੇ ਦੇ ਪਿੰਡ ਸਾਰੇ ਜੱਟਾਂ ਦੇ ਤੇ। ਅੱਛਾ ਇਹ ਸਾਰੇ ਪਿੰਡ ਵਾਲੇ ਜਿਹੜੇ ਮੁਸਲਮਾਨ ਸਨ ਸਾਰੇ ਕੰਬੋਈ ਸਨ? ਜਿਹੜੇ ਸਾਡੇ ਪਿੰਡ ਆਏ ਤੇ ਹਾਂਜੀ ਜਿਹੜੇ ਸਾਡੇ ਪਿੰਡ ਆਏ ਤੇ ਉਹ ਵੀ ਮੁਸਲਮਾਨ ਜ਼ਿਆਦੇ ਤੇ। ਨਹੀਂ ਮੁਸਲਮਾਨ ਜਿਹੜੇ ਨੇ ਉਹ ਕੰਬੋ ਸਨ? ਹਾਂ ਕੰਬੋ, ਸਾਰੇ ਕੰਬੋਈ ਸਨ ਜਾਂ ਹੋਰ ਬਰਾਦਰੀ ਵੀ ਹੈ ਸੀ? ਹੋਰ ਬਰਾਦਰੀ ਜਿਹੜਾ ਆਪਾਂ ਰੌਲ ਕਹਿੰਦੇ ਇਹ ਵੀ ਤੇ ਰੌਲ। ਅੱਛਾ ਰੌਲ ਵੀ ਤੇ ਤੇਜ਼ੀ ਵੀ ਤੇ ਸੰਸ਼ੀ ਵੀ ਸਾਰਾ ਰਲ ਮੈਂ ਹੀ ਹੋ ਜਾਂਦੇ ਤੇ। ਅੱਛਾ ਜਿਹੜੇ ਜੱਟਾਂ ਦੇ ਪਿੰਡ ਹੈਗੇ 4-5 ਤੇ ਹੈਗੇ ਤਕੜੇ ਤੇ। ਅੱਛਾ ਅੱਛਾ ਕਿਉਂ ਜਿਹੜਾ ਸੰਤ ਹਾਂਜੀ ਜਿਹੜੇ ਸਿੱਖ ਦੇ ਜਿਹੜੇ ਸੰਤ ਉਹ ਧੀਰ ਸਿੰਘ ਵੀਰ ਦੇ ਦਾ ਉਹਨਾਂ ਮੰਗਿਆ ਸੀ ਉਹਦੀ ਬੱਚਾ ਉਧਰ ਆਡੇ ਪਿੰਡਾਂ 'ਚ 14 ਬਸ ਭਾਈ ਫਿਰ ਜਿਸ ਬਾਤ ਨਾਲ ਗੋਲੀਆਂ ਟੀਆਂ ਬੜ ਗੱਲ ਲੈਣੀਆਂ ਮਗਾ ਤੇਰੇ ਵਰਗੇ ਮੁੰਡੇ ਤਕੜੇ ਬਥੇਰੇ ਤੇ ਅੱਗੇ ਨਾਸ਼ੇ ਕੋਲ ਕੋਈ ਐ ਮਾਰਿਆ ਕੋਈ ਨੂੰ ਸਿੱਖ ਨਹੀਂ ਉਹਨੂੰ ਐਂ ਕੁਰਬਾਨੀ ਜਿਵੇਂ ਬੱਕਰਾਂ ਨੂੰ ਮੈਂ ਮੀਆਂ ਪਾਤੀਆਂ ਮਾਰ ਕੇ ਮੈਂ ਐਂ ਵੀ ਇੱਕ ਨੂੰ ਕਿਸੇ ਨੇ ਮਾਰਿਆ ਹੋਵੇ ਸਿੱਖ ਨੂੰ ਆਲੇ ਦੁਆਲੇ ਪਿੰਡਾਂ ਸਾਰੇ ਪਿੰਡ ਪੈ ਗਏ ਨਾ ਮਾਰਿਆ ਕਿਸੇ ਨੇ ਨਹੀਂ ਭੱਜੀਆਂ ਕੁਰਬਾਨੀ ਬੱਕਰਾ ਮਾਰ ਵੀਆਂ ਪਰੇ ਮਾਰ। ਉਹ ਅਸੀਂ ਤਾਂ ਭਾਈ ਫਿਰ ਨਾ ਜਿਹੜਾ ਇੱਕ ਨੰਬਰਦਾਰ ਸੀ ਨਾ 2 ਮੁਸਲਮਾਨ ਦੇ 2 ਜੱਟਾਂ ਦੇ ਤੇ ਉਹ ਜਿਹੜਾ ਬੁੜਾ ਵੀ ਨਾ ਸਿੱਖਾਂ ਦਾ ਇੱਕ ਨੰਬਰਦਾਰ
ਮੇਰੇ ਵਰਗਾ ਬੁੜਾ ਜਿਹਾ ਸੀ, ਉਹਦੀ ਬੁੜੀ ਦੀ ਲੱਤ ਟੁੱਟੀ ਹੋਈ ਜੀ ਸੀ। ਹੁਣ ਇਹ ਆਲੇ ਦੁਆਲੇ ਦੇ ਪਿੰਡਾਂ ਆਪਾਂ ਨੂੰ ਪਤਾ ਹੀ ਆ ਘਰ ਕਿਹਦਾ ਸਾਡੇ ਨੂੰ ਪਤਾ ਹੀ ਹੈ ਨਾ। ਬਿਲਕੁਲ। ਪਿੰਡਾਂ ਦਾ ਆਪਾਂ ਨੂੰ ਹੈ ਨਾ, ਜਿਹੜਾ ਸਾਡੇ ਆਲੇ ਦੁਆਲੇ ਨੇ ਸਾਨੂੰ ਪਤਾ ਹੀ ਹੈ ਨਾ। ਹਾਂਜੀ। ਘਰ ਕੀ। ਉਹ ਭਾਈ ਜਿਸ ਪਾਸੇ ਨਾ ਫਿਰ ਉਹ ਅਸੀਂ ਮਾਰਿਆ ਧੱਕਾ ਹੱਲਾ ਪਿਆ, ਉਹ ਚੜ੍ਹ ਕੇ ਉੱਧਰ ਅੱਗ ਲਾ ਕੇ ਕਮੋੜੀਆਂ ਮਾਰ ਲੱਗ ਗਏ ਭਾਈ। ਜਾਣੀ 20 ਪਾਤੀਆਂ ਮਾਰ ਕਿਸੇ ਨੇ ਪੱਲੇ ਉਹਨਾਂ ਸੇ ਆਏ ਨਹੀਂ ਕਿਸੇ ਸਿੱਖ ਨੂੰ ਮਾਰਿਆ। ਅਸੀਂ ਉਹ ਬੁੜਾ ਜਿਹੜਾ ਲੰਬਰਦਾਰ ਨੇ ਜੱਟਾਂ ਦਾ, ਉਹਦੇ ਅੰਦਰ ਅਸੀਂ ਵੜ ਗਏ 200 ਜੀ ਨਿੱਕੇ ਮੋਟੇ। ਬੁੜੀ ਦੀ ਲੱਤ ਕੋਈ ਚੂੜਾ ਦੀ ਕੁੜੀ ਖੜੀ ਧੱਕਾ ਮਾਰਿਆ ਉਹਨੂੰ ਪਤਾ। ਉਹ ਆਇਆ ਮਗਰ ਇੱਕ ਬਾਤ ਨਿਕਲੋ ਮੈਨੂੰ ਮਰਵਾਉਣਾ, ਨਿਕਲੋ ਮੈਨੂੰ। ਉਹ ਖਾਣੇ ਦੀ ਲੋਕਾਂ ਕੋਲ ਪੈਸੇ ਬਾਬਾ ਗੱਲ ਆ ਲੱਗ ਕੋਈ 200-400 ਰੁਪਈਆ ਪੰਜ ਫੜ 12 ਕੁ ਵਜੇ ਨੂੰ ਮਾਰ ਮੁਰ ਕੇ ਲੁੱਟ ਲੱਟ ਕੇ ਵਗ ਜਾਣਗੇ। ਜੇ ਹੁਣ ਸਾਨੂੰ ਤਾਂ ਕੱਢੇਗਾ ਮਾਰ ਦੇਣਗੇ ਜੜ ਜਾਣ ਬਾਅਦ। ਉਹ ਇੰਨੇ 'ਚ ਰਾਜੀ ਹੋ ਗਿਆ। ਉਹ ਜਿਹੜਾ ਕੋਈ ਆਇਆ ਕਰੇ ਮਾਈ ਤੇਰੇ ਅੰਦਰ ਸਾਨੂੰ ਪਤਾ ਲੱਗਾ ਮੁਸਲਮਾਨ ਨੇ, ਉਹ ਕਹਿੰਦਾ ਮੈਂ ਮੇਰੇ ਅੰਦਰ ਕੋਈ ਨਹੀਂ। ਮੈਂ ਜੱਟਾਂ ਆਪਣੇ ਸਿੱਖਾਂ ਦੇ ਘਰ ਸਿੱਖ ਧੱਕੇ ਨਾਲ ਨਹੀਂ ਵੜ ਸਕਦਾ। ਮੁਸਲਮਾਨਾਂ ਦੀ ਤਾਂ ਮੁਸਲਮਾਨਾਂ ਫਿਰ ਹੁਣ ਜਿਹੜੇ ਘਰ 'ਤੇ ਨਾ ਜਿਹੜੀ ਉਹਨੂੰ ਸ਼ਾਇਦ ਚੰਗੀ ਲੱਗੀ ਉਹਨਾਂ ਨੇ ਉਹ ਛੱਡੀ ਨਹੀਂ। ਕਣਕ ਦੀਆਂ ਬੋਰੀਆਂ ਮੈਂ ਖੋਲ ਦੇਖ ਲਈਆਂ ਵਿੱਚ ਬੋਰ ਹਾਂ ਜਿਹੜੇ ਵਾਸਤੇ ਲੱਗੇ ਉਹ ਬਹਿ ਗਏ ਸਾਰੇ। ਅਤੇ ਸਾਡੇ ਪਿੰਡ ਜਲਾਲ ਕੇ ਨੇ ਉਹਨਾਂ ਦਾ ਗੱਡਾ ਵੀ ਬਹੁਤ ਨਵੇਂ ਕਰਾਇਆ ਟੱਗੇ ਚ ਉਹ ਲੈ ਗਏ। ਜਾਣੀ ਜਿਹੜਾ ਉਹਨੂੰ ਚੰਗੀ ਲੱਗੀ ਨਾ ਚੀਜ਼ ਛੱਡੀ ਵੀ ਕੋਈ ਨਹੀਂ, ਮਾਰ ਗਈਆਂ ਭਰ ਕੇ। ਕਿੰਨਾ ਕੁ ਨੁਕਸਾਨ ਹੋਇਆ ਉਦੋਂ ਪਿੰਡ 'ਚ? ਜਾਣੀ ਜੀ ਪਿੰਡ 'ਚ ਸਾਰੇ ਹੀ ਨੁਕਸਾਨ ਹੋ ਗਿਆ। ਬਚੇ ਕਿੰਨੇ ਕੁ? ਉਹ ਭਾਈ ਹਿਸਾਬ ਲਾਈਏ ਉੱਥੇ ਅੱਧੇ ਕੁ ਬਚ ਗਏ ਅਤੇ ਅੱਧੇ ਕੁ ਮਰ ਗਏ। ਜਿਹਨਾਂ ਨੇ ਕਾਬੂ ਕੀਤਾ ਉਹਨਾਂ ਨੇ ਛੱਡਿਆ ਕੋਈ ਨਹੀਂ, ਜਿਹਦੀ ਵਧੀ ਹੋਈ ਬਚ ਗਿਆ ਹਜ਼ਾਰਾਂ ਦੇ ਹਿਸਾਬ ਨਾਲ। ਮਾਮੀਆਂ ਪਣੀ ਬਚਦੇ ਜਿਹਦੀ ਕਿਸਮ 'ਚ ਰੱਬ ਨੇ ਬਚਾਉਣਾ ਸੀ ਨਾ ਉਹ ਬਚ ਗਿਆ, ਉਹੀ ਬਚਿਆ ਜਿਹਦੀ ਬਚਾਉ ਨਹੀਂ। ਉਹ ਜਦ ਹੁਣ ਆਪਣਾ ਪਿੰਡ ਹੈ, ਜਦ ਸਾਰਾ ਸਹੀ ਕੁਛ ਨਾ ਉਹ ਫਿਰ ਨਾ ਚੰਗਾ ਚੀਜ਼ ਲੱਗੀ ਲੁੱਟ ਕੇ ਉਹ ਵੀ ਲੈ ਗਿਆ ਆਪਣਾ ਫੋਲ ਐਂ ਕਣਕ ਦੀਆਂ ਬੋਰੀਆਂ ਬਥੇਰੀਆਂ ਕਰੀਆਂ ਦੇ ਵਿੱਚ ਕੁਛ ਹੁਣ ਕੋਈ ਸ਼ਾਇਦ। ਆਪਣੇ ਪਿੰਡ ਵਾਲੇ ਇਸ ਹਮਲੇ ਦੇ ਵਿੱਚ ਸ਼ਾਮਲ ਸਨ? ਸਿੱਖ? ਹਾਂ, ਸਿੱਖ ਮਰਵਾਇਆ ਦਾ ਸੰਤ ਨਹੀਂ ਸੀ ਨਾ ਸਾਰਾ ਪਿੰਡ, ਸਿੱਖਾਂ ਨੇ ਮਰਵਾਇਆ ਸੀ ਨਾ। ਉਹ ਜਿਹੜਾ ਸੰਤ ਸੀ ਉਹ ਪਿੰਡ ਦਾ ਹੀ ਸੀ? ਉਹ ਸਾਡੇ ਪਿੰਡ ਦਾ, ਉਹਦੀ ਪੀਰ ਸਿੰਘ ਜੀ ਦੇ ਮੁੰਡਾ ਮੰਗਾਇਆ ਤੇ ਉਹਦੀ ਹੁਕੂਮਤ 'ਚ ਹੱਥ ਦੀ ਉਹਦਾ। ਹੁਕੂਮਤ 'ਚ ਹੱਥ ਦੀ ਉਹਦਾ ਚੌਧਰੀ ਦੀ, ਸਾਡੇ ਪਿੰਡਾਂ ਚੌਧਰੀ ਸੀ। ਜਾਂ ਵੋਟਾਂ ਪੈਣੀਆਂ ਸਾਡੇ ਪਿੰਡ ਪੈਣੀਆਂ ਉਹਨੇ ਪਾਉਣੀ, ਹੋ ਨਹੀਂ ਕਿਤੇ ਪਾਉਣੀ। ਜਾਣੀ ਸਾਰੇ ਪਿੰਡਾਂ ਦੀ ਚੌਧਰੀ ਸੀ, ਸਾਰੇ ਪਿੰਡਾਂ ਦੀ ਚੌਧਰੀ ਸੀ ਉਹ। ਆਹੋ ਉਹਦੀ ਪੂਰੀ ਵੋਟਾਂ ਆਪਣੇ ਪਿੰਡ ਪਾਉਣੇ ਨਾਲ ਥੋੜ੍ਹੇ ਜਿਹੇ ਘਰ 'ਤੇ ਦੂਏ ਪਿੰਡ ਦੇ ਪਿੰਡ ਕਿਤੇ ਨਹੀਂ ਪੈਣੇ। ਉਦੋਂ ਚੱਲਦੀ ਸੀ ਉਹਦੀ ਹੁਕੂਮਤ 'ਚ। ਸਾਡਾ ਅੰਦਰ ਭਰਿਆ ਪਿਆ ਸੀ, ਅੰਦਰ ਤੜਫਦੇ ਨੇ ਨਾ ਸੱਤਾਂ ਡਿੱਬੀਆਂ ਪਈਆਂ ਸੀ। ਅਸੀਂ ਫਿਰ ਜਿਹੜਾ ਜ਼ਿੰਮੇਦਾਰ ਸੀ ਨਾ ਸਿੱਖਾਂ ਦਾ, ਉਹਦੇ ਅੰਦਰ ਕੋਈ 200 ਵੀ ਬੈਠ ਗਿਆ। ਉਹ ਕਹਿੰਦੇ ਕੋਲ ਬੰਦਾ ਪੈਸੇ ਨੇ ਮੈਂ ਬਾਬਾ ਤੂੰ ਪੈਸੇ ਲੈ 12 ਵਜੇ ਨੂੰ ਲੁੱਟ ਕੇ ਵਗ ਜਾਣਗੇ, ਮਾਰ ਕੇ ਨਿਕਲਿਆ ਤੇਰੇ ਅੰਦਰ ਕਾਬੂ ਮੰਨ ਗਿਆ ਨਹੀਂ ਮੰਨ। ਉਹਦੇ ਅੰਦਰ ਕੋਈ 200 ਵੀ ਵੱਜ ਗਿਆ। ਅੱਛਾ ਜੀ, ਜਿਹੜਾ ਸਾਡਾ ਘਰ ਸੀ ਨਾ, ਸਾਡੇ ਮਾਂ ਬਾਬਾ ਹੀ ਮਰ ਗਏ ਅਤੇ ਮੇਰਾ ਤਾਇਆ ਸੀ ਇੱਕ ਮੇਰਾ ਤਿੰਨ ਭਰਾ ਤੇ ਇਸ ਵਾਰ ਚਾਰ ਮੇਰੇ ਤਾਈ ਰੋਟੀ ਲਾ ਕੇ ਉਹ ਫਿਰ ਨਾ ਜਿਸ ਵਾਸਤੇ ਫਿਰ ਸਾਡੇ ਪਿੰਡ ਹੱਲਾ ਪਿਆ, ਅੰਦਰ ਭਰਿਆ ਪਿਆ ਸੀ। ਸੱਤਾਂ ਲੱਭੀਆਂ ਪਈਆਂ ਤਾਂ ਹੀ ਪੜ ਕੇ ਦੇਣੀਆਂ। ਇੱਕ ਬੰਦਾ ਬਚਿਆ ਸੀ ਉਹਨਾਂ 'ਚੋਂ, ਉਹਦੇ ਇੱਥੇ ਲੱਗੇ ਨਾ ਬਲ ਕੋਈ ਛੱਡਿਆ ਨਹੀਂ ਉਹਨੂੰ। ਉਹ ਬਿਰਨ ਮਾਪ ਨਹੀਂ ਉੱਥੇ ਫਿਰ ਮੈਂ ਗਿਆ ਕਿ ਉੱਥੇ ਰਹਿਣਾ ਹੁੰਦਾ। ਉਹ ਕਹਿੰਦਾ ਮੈਂ ਬਚਿਆ ਸੀ, ਉਹ ਇੱਧਰ ਆ ਕੇ ਮਰਿਆ। ਅਸੀਂ 20 ਭਰੀਆਂ ਪਏ ਮਾਰ 20 ਮਰੀਆਂ ਮੁਸਲਮਾਨ ਨੇ ਮਾਰ 20 ਜਿਹੜਾ ਲੱਭਿਆ ਛੱਡਿਆ ਨਹੀਂ। ਜਿਹੜਾ ਲੱਭਿਆ ਛੱਡਿਆ ਨਹੀਂ? ਹਾਂ। ਇਹ ਕਤਲੇ ਆਮ ਕਿੰਨੀ ਦੇਰ ਚੱਲਦਾ ਰਿਹਾ ਪਿੰਡ 'ਚ? ਤਾਂ ਇੱਕ ਵਾਰੀ ਪਿਆ ਨਾ ਹੱਲਾ 12 ਕੁ ਵਜੇ ਮਾਰ ਮੂਰ ਕੇ ਲੁੱਟ ਕੇ ਲੈ ਬਾਗੇ। ਫਿਰ ਕੱਲ੍ਹ ਨੂੰ ਦੂਆ ਪਿੰਡ ਤੀਆ ਪਿੰਡ ਜਿੱਥੇ ਮੁਸਲਮਾਨ ਤੇ ਕੋਟਲਿਆ ਬਾਦਸ਼ਾਹ ਦੀ ਨਾ ਸਾਡੇ ਇੱਕ ਮੁਸਲਮਾਨ ਬਾਦਸ਼ਾਹ ਸੀ, ਉਹਦੀ ਬੱਟ 'ਚ ਨਾ ਅੰਦਰ ਵੜ ਜਾਂਦੇ ਇੱਥੇ ਫਿਰ ਮਾਰ ਕੇ ਕਹਿੰਦੇ ਜੇ ਹੁਣ ਮਾਰ ਤਾਂ ਆਪਾਂ ਨਹੀਂ ਹੋ ਜਾਵਾਂਗੇ। ਜਿਹੜਾ ਮਲੇਰ ਕੋਟਲੇ ਦੀ ਹੱਦ ਵਿੱਚ ਅੰਦਰ ਚਲਾ ਜਾਂਦਾ ਸੀ ਉਹਨੂੰ ਛੱਡ ਦਿੰਦੇ ਸਨ? ਅਸੀਂ ਤਾਂ ਨਾ ਤਿੰਨ ਭਰਾ ਕੇ ਇੱਕ ਦਾ ਮਾਰਿਆ ਗਿਆ, ਮੇਰਾ ਤਾਇਆ ਵੀ ਮਾਰਿਆ। ਸਾਡਾ ਅੰਦਰ ਭਰਿਆ ਪਿਆ। ਤੁਹਾਡਾ ਤਾਇਆ ਵੀ ਮਾਰਿਆ ਗਿਆ? ਸਾਰੇ ਮਰ ਗਏ। ਸਾਡਾ ਅੰਦਰ ਭਰਿਆ ਪਿਆ, ਸਾਰੀ ਮਾਰ ਤੇ ਛੱਤਾਂ ਡਿੱਬੀਆਂ ਪਈਆਂ ਦਾ ਕੰਮ ਤਾਂ ਹੱਥ ਨੂੰ ਪੜ ਇੱਕ ਬੰਦਾ ਬਚਿਆ ਸੀ। ਉਹ ਅੱਛਾ, ਉਹ ਜਿਹੜੇ ਅੰਦਰ ਲੁਕੇ ਸਨ ਉਹਨਾਂ 'ਚ ਸਿਰਫ ਇੱਕ ਬੰਦਾ ਬਚਿਆ? ਉਹਦੀ ਵੀ ਇੱਥੇ ਗਨਾਸੀ ਲੱਗੀ, ਉਹਦੀ ਪਾਣੀ ਪੀਣ ਲੱਗਾ। ਕਹਿੰਦਾ ਅੱਧੀ ਰਾਤ ਉੱਠ ਕੇ ਕਹਿੰਦਾ ਦਲ ਪਵੇ ਖਾ ਦੇ ਪੱਤੇ, ਕਹਿੰਦਾ ਇੱਥੇ ਬੰਨ ਲੈ, ਕਹਿੰਦਾ ਕੁੱਟ ਕੇ ਉਹ ਦਿਲ ਮਾਰ ਨਹੀਂ ਉੱਥੇ। ਉਹ ਮੇਰਾ 20 ਸਾਲ ਮਗਰੋਂ ਆ ਕੇ ਮਰਿਆ। ਬਹੁਤ ਦੱਸਦਾ ਸੀ ਮੈਂ।
ਸਿੱਖਾਂ ਨੇ ਰਾਜ ਇੱਕ ਵਾਰੀ ਘੇਰ ਲਏ ਤੇ ਬਲਮਾਂ ਨਾਲ ਨਹੀਂ ਢਿੱਡ ਨੂੰ ਅੱਛਾ ਢਿੱਡ ਮਾਰਨ ਨੂੰ। ਇੱਕ ਨਾਲ ਮੇਰੇ ਹੋਰ ਵੀ ਪੈਰੀ ਉਹ ਮੈਂ ਕਿਹਾ ਉਹ ਕਹਿੰਦੇ ਇਸ ਦਾ ਭੁੱਲੜੀਆਂ ਜਾਣਾ ਇਸ ਦਾ ਕਹਿੰਦੇ ਟੂੜੇ ਚਮਿਆਰ ਹੁੰਦੇ ਆ। ਕਹਿੰਦੇ ਸਾਨੂੰ ਨਹੀਂ ਪਤਾ ਮੁਸਲਮਾਨ ਨੂੰ ਹੈ ਬਲਮਾਂ ਲਾ ਲੀਆਂ ਦੀਆਂ ਢਿੱਡ ਨੂੰ। ਉਹ ਮੜੇ ਧੱਕ ਦੇ ਮਾਰਨ ਰੱਬ ਰੱਖਣ ਵਾਲਾ, ਰੱਬ ਰੱਖਣ ਵਾਲਾ। ਹਟ ਗਏ ਗਾਹਾਂ ਅਗਲੇ ਖੂਹ 'ਤੇ ਆਏ, ਉਹਨਾਂ ਦੇ ਖੂਹ 'ਤੇ ਆਤੇ ਕਮਾਲ ਵੀ ਆਈ, ਉਹਨੇ ਰੋਟੀ ਆਈ, ਉਹਨੇ ਖਾਧੀ ਨਹੀਂ, ਸਾਨੂੰ ਦੇ ਦਿੱਤੀ ਜੇ ਭੁੱਖੇ ਮਰਦੇ ਆਏ ਨੇ, ਸਾਨੂੰ ਦੇ ਦਿੱਤੀ ਰੋਟੀ ਉਹਨੇ। ਹੈਂ ਉਹ ਰੱਖਣ ਵਾਲਾ। ਸਾਡੇ ਗੁਆਂਢ 'ਚ ਦੀ ਜਥੇਦਾਰ ਸਿੱਖ ਜਿਹੜਾ ਸਿੱਖਾਂ ਦਾ ਚੌਧਰੀ ਹੁੰਦਾ ਹੈ ਜਿਵੇਂ ਆਪਣਾ ਮੌਲਵੀ ਹੁੰਦਾ ਹਾਂਜੀ, ਉਹਦੇ ਕਾਰਜਕ੍ਰਮ ਉਹਦੇ ਬੱਚਾ ਕੋਈ ਨਹੀਂ ਸੀ। ਉਹ ਜਿਹੜੀ ਬੁੜੀ ਲੈਂਦੀ ਬੁੜੀ ਜਿਹੀ ਲੈਂਦੀ ਸੀ। ਸਾਡੇ ਘਰ ਨਾਲ ਅਸੀਂ ਘਰ 'ਤੇ ਜਿਵੇਂ ਸਾਡਾ ਉਹ ਘਰ ਹੈ 50 ਘਰ। ਹਾਂਜੀ ਉਹਨੂੰ ਪਤਾ ਲੱਗਿਆ ਵੀ ਰਹਿਮੇ ਨਾਲ ਕਰ ਹੁੰਦੇ ਨੇ। ਮੈਂ ਆਤੇ ਕਦੇ ਉੱਥੇ ਬੁੜੀ ਕੋਲ ਨੇ ਮਾਨਾ ਮੈਂ ਲਿਆ ਵਾ। ਉਹ ਫਿਰ ਜਦ ਟੁੱਟੇ ਫੁੱਟੇ ਜੇ ਬਚ ਗਏ ਨਾ ਮਾੜੀ ਮਾੜੀ ਰਹਿ ਗਈ ਜੋ ਆ ਕੋਈ ਕਿਸੇ ਉਹ ਫਿਰ ਸਿੱਖਾਂ ਨੇ ਰੱਖ ਲਏ ਨੌਕਰ। ਅੱਛਾ ਜਮ ਸਾਡੇ ਗਮਾਨ ਜੀ ਦੀਆਂ ਜਥੇਦਾਰ ਸਿੱਖ ਉਹਦਾ ਔਲਾਦ ਕੋਈ ਨਹੀਂ ਸੀ। ਜਿਹੜੀ ਬੁੜੀ ਦੀ ਉਹ ਬੁੜੀ ਜਿਹੀ ਲੈਂਦੀ ਪਹਿਲਾਂ ਜਿੱਥੇ ਬੁੜੀ ਲੈਂਦੀ ਵਿਆਹ ਵੀ ਗਿਆ ਤੂੰ ਉਹਨੇ ਫਿਰ ਜਦ ਉਹਨੇ ਸਾਨੂੰ ਉਹ ਲੈ ਗਿਆ। ਉਹਦਾ ਭਤੀਜਾ ਕਹਿਣ ਲੱਗਿਆ ਮੈਂ ਤੇਰੇ ਕੋਲ ਰਹਿਮੀ ਨਾਲ ਕਰ ਮਹੀਨੇ ਅਸੀਂ ਹਾਂ ਕਹਿੰਦਾ 8-10 ਦਿਨ ਅਸੀਂ ਲੁਕੇ ਰਹੇ। ਭਾਦੋਂ ਦਾ ਮਹੀਨਾ ਤੇ ਮੇਰੀ ਅੱਖਾਂ ਤੋਂ ਹੋਣ ਲੱਗ ਗਈਆਂ ਅੰਦਰ ਲੁਕੇ ਰਹੇ। ਉਹ ਮੇਰਾ ਚਾਚਾ ਕਹਿੰਦਾ ਮੈਂ ਆਪੇ ਪਾਲ ਲੂੰਗਾ ਲਿਆਓ। ਉਹ ਭਾਈ ਲੈ ਗਿਆ ਜਥੇਦਾਰ ਦੀ ਸਿੱਖਾਂ ਬਸ ਉਹ ਫਿਰ ਉਹਨੇ ਸਾਨੂੰ ਲਿਆ ਲਿਆ। ਉਹਨੇ ਫਿਰ 5-4 ਦਿਨ ਰੱਖੇ। ਜਿਹੜੇ ਫਿਰ ਟਿਕਟ ਕਾਜ ਹੋ ਗਿਆ ਨਾ ਜਿਹੜੇ ਮਾੜੇ ਮੋਟੇ ਟੁੱਟੇ ਫਟੇ ਬੱਚੇ ਹੋਏ ਤੇ ਉਹਨਾਂ ਨੂੰ ਫਿਰ ਉਹਨਾਂ ਨੇ ਸ਼ੇਖ ਵੀ ਨੇ ਜਿਹੜੇ ਇਹਨਾਂ ਦੇ ਪਿੰਡ ਲਿਆ ਕੇ ਇਹ ਅੱਬਲ ਨੰਬਰ ਦੀ ਛੋਟੀ ਇਹਨੇ ਕੋਈ ਨਹੀਂ ਬਲਬਾਇਆ ਉਹਦੇ ਪਿੰਡ ਦਾ ਥੋੜੀ ਉੱਥੇ ਫਿਰ ਲਿਜਾ ਕੇ ਸਾਰਿਆਂ ਨੂੰ ਉਹਨਾਂ ਨੇ ਸਿੱਖ ਕਰ ਲਿਆ। ਉਹ ਜਿਹੜੇ ਆਪਣੇ ਘਰੇ ਤੋਂ ਉਹ ਮੈਂ ਜਿਵੇਂ ਫੇਰ ਹੋ ਗਏ ਜਿਹੜੇ ਭਾਈ ਸਿੱਖਾਂ ਦੇ ਕਾਬੂ ਸਾਨੂੰ ਸਿੱਖ ਬਣਾ ਲਿਆ ਉਹਨਾਂ ਨੇ। ਹੈਂ ਸਿੱਖ ਬਣਾਇਆ ਸਾਡੇ ਕੱਛੇ ਵੀ ਪਾ ਤੇ ਸਿੱਖ ਦੀ ਹੋਏ ਕੱਛੇ ਬਾਅਦ ਸਿੱਖ ਉਹਦੇ ਨਾਲ ਫਿਰ 8-10 ਸਾਲ ਅਸੀਂ ਰਹੇ ਦੋਵੇਂ ਭਾਈ 8-10 ਸਾਲ। ਤੁਸੀਂ ਕਿੰਨੀ ਦੇਰ ਰਹੇ ਉੱਥੇ? 10 ਸਾਲ ਸਿੱਖਾਂ ਨਾਲ ਰਹੇ। ਮੈਂ ਜਵਾਨ ਹੋ ਗਿਆ ਜੀ ਪਹਿਲਾਂ ਫਿਰ ਮਾਰ ਵੀ ਬਹੁਣ ਲੱਗ ਗਿਆ। ਉਹ ਦੋ ਜੀ ਉਹਦੇ ਦੋ ਜੀ ਦੋ ਦਾ ਪੁੱਤਾ ਵੀ ਕੋਈ ਇਹ ਤੁਹਾਨੂੰ ਜਿਹਨੇ ਪਾਲਿਆ ਜਿਹੜੇ ਘਰ ਵਾਲੇ ਤੁਹਾਨੂੰ ਲੈ ਗਏ ਜਿਨ੍ਹਾਂ ਨੇ ਤੁਹਾਨੂੰ ਸਿੱਖ ਬਣਾਇਆ ਉਹਨਾਂ ਨੇ ਫਿਰ ਤੁਹਾਡਾ ਨਾਂ ਕੀ ਰੱਖਿਆ? ਮੇਰਾ ਨਾਂ ਹਾਂਜੀ ਨਾਂ ਵੀ ਪੁੱਛ ਲੈ ਨਾ ਫਿਰ ਸਿੱਖ ਨੇ ਆਪਣੇ ਬਦਲ ਲਏ। ਪਹਿਲਾਂ ਸਿੱਖ ਬਣਾਇਆ ਮੇਰੇ ਨਾਂ ਦਾ ਭਾਈ ਰੱਖਿਆ ਮਹਿੰਦਰ ਸਿੰਘ। ਮਹਿੰਦਰ ਸਿੰਘ ਹਾਂ ਮੇਰੇ ਭਰਾ ਦੇ ਨਾਂ ਰੱਖਿਆ ਖਜ਼ਾਨ ਸਿੰਘ। ਅੱਛਾ ਖਜ਼ਾਨ ਸਿੰਘ ਦੋ ਨਾਂ ਬਦਲੇ ਉਹਨਾਂ ਨੇ ਸਾਡੇ ਸਿੱਖ ਬਣਾਇਆ। ਅੱਛਾ ਨਾਂ ਬਦਲੇ ਖਜ਼ਾਨ ਸਿੰਘ ਰੱਖਿਆ ਮੇਰੇ ਭਰਾ ਦੇ ਮੈਨੂੰ ਰੱਖਿਆ ਮਹਿੰਦਰ ਸਿੰਘ। ਅੱਛਾ ਇਹ ਜਿਹੜੇ ਤੁਹਾਨੂੰ ਲੈ ਕੇ ਗਏ ਸਨ ਜਿਨ੍ਹਾਂ ਨੇ ਤੁਹਾਨੂੰ ਪਾਲਿਆ ਨਾ ਪਿੰਡ ਦੀ ਛੱਡਣਾ ਉਹ ਕੀ ਨਾਂ ਕੀ ਸੀ ਉਸ ਸਰਦਾਰ ਦਾ ਕੀ ਨਾਂ ਸੀ? ਈਸ਼ਰ ਸਿੰਘ ਜਿਹੜਾ ਤੁਹਾਡਾ ਬਾਪ ਬਣ ਗਿਆ। ਹਾਂ ਈਸ਼ਰ ਸਿੰਘ। ਤੇ ਉਹਦੇ ਘਰ ਵਾਲੀ ਦਾ ਕੀ ਨਾਂ ਸੀ? ਉਹ ਘਰ ਵਾਲੀ ਨਾਂ ਦਾ ਮੈਂ ਭੁੱਲ ਗਿਆ। ਉਹ ਬੁੜੀ ਜਿਹੀ ਲੈਂਦੀ ਸੀ ਕਿਤੋਂ ਉਹਦਾ ਨਾਂ ਤਾਂ ਹੁੰਦਾ ਮੇਰੇ ਆਪ ਹੀ ਹੁਣ ਮੈਂ ਭੁੱਲ ਗਿਆ ਬੁੜਾ ਹੋ ਗਿਆ ਬਹੁਤ। ਅੱਛਾ ਉਹ ਪਿਆਰ ਕਰਦੀ ਸੀ? ਹਾਂ ਪਿਆਰ ਕਰ ਉਹ ਜਿੱਥੇ ਪਹਿਲਾਂ ਨਹੀਂ ਨਾ ਹਾਂ ਉਹਦੀ ਮੈਂ ਜਿੱਥੇ ਪਹਿਲਾਂ ਨਹੀਂ ਉਹਦੀ ਮੈਂ ਦੋਸਤੀ ਦੇ ਵਿਆਹ ਗਿਆ ਸੀ ਮੈਂ ਦਿਵਾਸ। ਅੱਛਾ ਜਿੱਥੇ ਪਹਿਲਾਂ ਸੀ ਬੁੜੇ ਨੇ ਬੁੜੀ ਜਿਹੀ ਲੈਂਦੀ ਸੀ ਕਿਤੋਂ ਜਿੱਥੇ ਪਹਿਲਾਂ ਵੀ ਨਾ ਉਹਦੇ ਦੋਸਤੀ ਦੇ ਮੈਂ ਵਿਆਹ ਗਿਆ ਸੀ ਮੈਂ ਦਿਵਾਸ ਮਕਾਨ ਵੀ ਪਵਾ ਕੇ ਆਇਆ ਸੀ। ਅੱਛਾ ਹਾਂ ਫਿਰ ਉਹ ਮੈਨੂੰ ਕਹਿੰਦੇ ਉਹ ਕੁੜੀ ਦਾ ਵਿਆਹ ਹੋਇਆ ਮੈਨੂੰ ਕਹਿੰਦੇ ਪਹਿਲਾਂ ਮਕਾਨ ਪਾ ਕੇ ਆਇਆ। ਫਿਰ ਉਹ ਕਹਿੰਦੀ ਮੈਂ ਕਿਹਾ ਮੇਰਾ ਤਾਂ ਕਹਿੰਦੀ ਚੱਲ ਵਿਆਹ ਚੱਲੀਏ। ਮੈਂ ਕਿਹਾ ਮੈਂ ਨਹੀਂ ਜਾਂਦਾ ਘਰ ਚਾਰੇ ਦੇ ਅਸੀਂ ਦੋਵੇਂ ਭਾਈ ਅਸੀਂ ਦੋ ਜੀਓ। ਕਹਿੰਦੀ ਮੈਂ ਜਾਊਂਗਾ ਮੈਨੂੰ ਚੰਗੀ ਜੁੱਤੀ ਲੈ ਕੇ ਦੇ ਚੰਗੇ ਕੱਪੜੇ। ਉਹ ਕਹਿੰਦੀ ਪੁੱਤ ਕੁੜੀ ਦਾ ਵਿਆਹ ਹੈ ਕੁੜੀ ਦੇ ਮੈਂ ਨਹੀਂ ਭਾਈ ਜਿਹਦੇ ਮੁੰਡੇ ਦਾ ਵਿਆਹ ਹੋ ਜਾਏ ਜੇ ਮਰਜ਼ੀ ਪਾ ਲਈ। ਮੈਂ ਕਿਹਾ ਮੈਂ ਨਹੀਂ ਜਾਂਦਾ। ਉਹ ਜਦ ਫਿਰ ਉਹ ਵਾਗੇ ਕਹਿੰਦੀ ਉਹਨਾਂ ਨੂੰ ਲੈ ਕੇ ਮੇਰਾ ਮਕਾਨ ਪਾ ਕੇ ਆਇਆ ਤੇ ਕਹਿੰਦੇ ਉਹ ਕਹਿੰਦਾ ਮੈਨੂੰ ਉਹਨੇ ਫਿਰ ਚੈਚਰ ਬੰਦਾ ਭੇਜਿਆ ਚੈਚਰ ਮੈਨੂੰ ਲੈਣ ਲੈ ਕੇ ਆਓ। ਮੈਂ ਕਿਹਾ ਮੈਂ ਨਹੀਂ ਜਾਂਦਾ। ਫਿਰ ਉਹਨੇ ਨਾ ਜਦ ਮੈਂ ਨਾ ਗਿਆ ਫਿਰ ਲੱਡੂ ਜਲੇਬੀਆਂ ਖਾਣ ਖੇਲਣੇ ਦਾ ਇੱਕ ਰਾਤੀ ਪੰਨੇ ਰੌਲਾ ਭਰ ਕੇ ਭੇਜਿਆ ਕਹਿੰਦੀ ਉਹਦੇ ਕੱਲੇ ਦਾ ਉਹਨੇ ਇਕੱਲੇ ਨਹੀਂ ਖਾਣਾ ਤੁਸੀਂ ਨਹੀਂ ਖਾਣਾ। ਲੱਡੂ ਖੇਲ ਜਲੇਬੀਆਂ ਖਾਣ ਖੇਲਣੇ ਰੌ ਬਣੇ ਜੀ। ਅੱਛਾ ਪੈਸਾ ਨੂੰ 10 ਸਾਲ ਸਿੱਖਣ ਵਾਲੇ। ਉਹ ਜਿਹੜਾ ਈਸਰ ਸਿੰਘ ਸੀ ਉਹ ਵੀ ਤੁਹਾਨੂੰ ਪੁੱਤਰਾਂ ਤਰ੍ਹਾਂ ਹੀ ਪੁੱਤਰਾਂ ਤਰ੍ਹਾਂ ਟੱਕਰਾਂ ਮਾਰਦਾ ਵੀ ਸਾਨੂੰ। ਫਿਰ ਇੱਧਰ ਮੇਰਾ ਮਾਛੜ ਦੇਰਾ ਮਾਂ ਸੁਣਿਆ ਦੇਰਾ ਨਾਮ ਸੁਣਿਆ ਹਾਂਜੀ ਉੱਥੇ ਮੇਰਾ ਮਾਛੜ ਆ ਗਿਆ ਸੀ। ਅੱਛਾ ਮਾਸੀ ਵੀ ਆ ਗਈ। ਉਹਨੇ ਫਿਰ ਦਰਖਾਸਤ ਆ ਕੇ ਦਿੱਤੀ ਬੁੱਢੀ ਜੇਲ੍ਹ 'ਚ। ਇੱਥੇ ਬੁੱਢੀ ਜੇਲ੍ਹ 'ਚ ਫਿਰ ਠੰਡਾ ਜਾਂਦਾ ਸੀ ਫੜ ਕੇ ਲੈਣਾ ਸੀ ਜਿਹੜਾ ਆਪਣੇ ਆਪ ਆਉਂਦੇ ਨੇ ਨਾ ਉਹ ਬਾਹਰ ਜਿਹਨਾਂ ਨੂੰ ਫੜ ਕੇ ਲਿਆਉਣ ਤੇ ਸਿੱਖਾਂ ਦੀ ਕੁੜੀ ਸਿੱਖਾਂ ਨੂੰ ਵਾਲੇ ਲੱਗਦੇ ਕੁੜੀਆਂ ਸਿੱਖ ਦਰਖਾਸਤ ਦੇ ਦਿੰਦੇ ਅਗਲਾ 6-7 ਸਾਲ ਹੋ ਗਏ 10 ਸਾਲ ਜੋ ਆ ਕਈ ਹੋ ਗਏ ਉਹ ਦਰਖਾਸਤ ਦੇ ਦਿੰਦੇ ਬੁੱਢੀ ਜਿਹੜੀ ਥਾਣੇਦਾਰ ਜਾਂਦਾ ਇਜਾਜ਼ਤ ਦੇ ਨਾਲ ਉਹ ਜਾ ਕੇ ਫੜ ਕੇ ਇੱਥੋਂ ਫਿਰ ਥਾਣੇਦਾਰ ਮੇਰੇ ਮਾਸੜ ਨੇ ਦਰਖਾਸਤ ਵੀ ਲਾਹੌਰ ਇੱਥੋਂ ਥਾਣੇਦਾਰ ਗਿਆ ਥਾਣੇਦਾਰ ਪੋਵਾਰ ਮੰਗਦਾ ਸੰਜਾ ਮਿਲਤੀ ਇੱਥੋਂ ਥਾਣੇਦਾਰ ਗਿਆ ਮੈਂ ਕਣਕ ਗੁੜਦਾ ਵੀ ਮੇਰਾ ਭਰਾ ਕੋਈ ਇਕੱਠਾ ਕਰ ਸਾਰਾ ਪਿੰਡ ਖਾਈ ਹੁੰਦੀ ਸਿੱਖਾਂ ਦੀ ਜਿਹੜੀ ਪਹਿਲਾਂ ਅੰਗਰੇਜ਼ ਦੇ ਨੂੰ
ਉਹ ਕਿਸੇ ਦੇ ਘਰੇ ਨਹੀਂ ਜਾਂਦੇ, ਥਾਈਆਂ ਬਣੀਆਂ ਜਾਂਦੇ, ਸਾਂਝਾ ਥਾਂ ਬਣਾ ਕੇ ਉਹਨਾਂ ਆਪਣਾ ਉਹਦੇ ਵਿੱਚ ਜਾਂਦੇ ਨੇ। ਸਾਰਾ ਪਿੰਡ ਇਕੱਠਾ ਹੋਇਆ ਬੈਠ। ਮੈਂ ਕੱਲ੍ਹ ਨੂੰ ਗੁੜਦਾ ਸੀ ਪੂਆ ਮੰਗ ਸਾਂਝਾ ਨਹੀਂ ਹੁੰਦੀ। ਮੈਨੂੰ ਜਾ ਕੇ ਮੈਂ ਦੇਖਿਆ 2 ਸਿਪਾਹੀ ਆਉਂਦੇ ਨੇ, ਇੱਕ ਨਾਲ ਚੌਕੀਦਾਰ। ਮੈਂ ਵੀ ਜਿਹੜੇ ਚੌਕੀਦਾਰ ਲੱਭਦਾ ਮੈਂ ਪੋਤਾ ਕੁੱਟਿਆ ਸੀ। ਮੈਂ ਕਿਹਾ ਪਾ ਨਹੀਂ ਚੱਲ ਆ ਜਾਣ ਦੇ ਕੋਈ ਗੱਲ। ਮੈਂ ਅੱਜ ਰੋਟੀ ਖਾਣ ਲੱਗਿਆ, ਮੈਨੂੰ ਕਹਿੰਦੇ ਉੱਠੋ ਹੀ, ਤੇ ਰੋਈ ਮੈਂ ਉੱਠ ਗਿਆ। ਮੇਰੇ ਆਉਂਦੇ ਨੂੰ ਧੂੜੀਆ ਥਾਣੇਦਾਰ ਵੀ ਗਿਆ ਜੇ ਮਨ ਵਾਲਾ, ਸਾਰਾ ਪਿੰਡ ਇਕੱਠਾ ਹੋਇਆ ਬੈਠਾ। ਉੱਥੇ ਤਾਂ ਕੋਈ ਹੈ ਹੀ ਨਹੀਂ ਨਾ ਲੱਭਦੇ ਪਾਕਿਸਤਾਨ 'ਚ। ਕਹਿੰਦਾ ਪਾਕਿਸਤਾਨ ਕਾਗਜ਼ ਪੜ੍ਹ ਲਓ। ਮੈਂ ਕਹਿੰਦਾ ਕੋਈ ਨਹੀਂ ਕਾਗਜ਼ ਪੜ੍ਹ ਲਓ, ਮੈਨੂੰ ਨਹੀਂ ਪਤਾ। ਕਹਿੰਦਾ ਆਹ ਕਾਗਜ਼ਾਤ ਵੀ ਆਈਆਂ ਉਹ ਬਰਕਤ ਇੱਥੇ ਦੀ ਸਾਡੇ ਉਹ ਰੌਲਾ ਪਾਇਆ। ਹਾਂ ਅਤੇ ਆਪਦਾ 3-4 ਘਰ ਸਾਡੇ ਸ਼ਰੀਕੇ ਦੇ ਅਸੀਂ ਜ਼ਮੀਨਾਂ ਲੈ ਲਈ ਸੀ ਆਪਣੀ ਉੱਤੀ 'ਤੇ। ਕਹਿੰਦੇ ਅਸੀਂ ਸ਼ਰੀਕਾ ਹੋ ਰਹੀ ਹੈ ਇੱਥੇ ਦਾ ਕੋਈ ਨਹੀਂ, ਇੱਥੇ ਦਾ ਸਾਰਾ ਸ਼ਰੀਕ ਦਾ ਘਰ ਆਇਆ ਕੋਈ ਹੈ ਹੀ ਨਹੀਂ। ਇੱਕ ਤਾਂ ਹੈ ਬਰਾਏ ਅਸੀਂ ਉਰੇ ਹਾਂ, ਸਾਰਾ ਜ਼ਮੀਨ ਵੀ ਅਸੀਂ ਲੈ ਲਈ, ਇਹਦਾ ਕੋਈ ਨਹੀਂ। ਕਹਿੰਦਾ ਨਹੀਂ ਆਹ ਕਾਗਜ਼ ਪੜ੍ਹ ਲਓ, ਮੈਨੂੰ ਨਹੀਂ ਪਤਾ। ਜਿਹਦੇ ਲੈ ਕੇ ਅੰਬਾਲੇ ਸੋਣੀ ਲੈ ਗਿਆ। ਅੰਬਾਲੇ ਸੋਣੀ ਅਸੀਂ ਨਹੀਂ ਇਹ ਦੱਸੋ ਕਿ ਜਦੋਂ ਫਿਰ ਪੁਲਿਸ ਆਈ ਹੈ ਤੁਹਾਨੂੰ ਲੈ ਕੇ ਅੰਬਾਲੇ ਛੋਣੀ ਆਈ ਹੈ, ਹਾਂ, ਤੇ ਉਦੋਂ ਈਸਰ ਸਿੰਘ ਦੀ ਕੀ ਹਾਲਤ ਸੀ? ਉਹ ਟੱਕਰਾਂ ਮਾਰੇ ਕੰਨਾਂ 'ਚ ਮੈਂ ਪਾਲੇ ਨੇ। ਕੰਨਾਂ 'ਚ ਟੱਕਰਾਂ ਮਾਰਦਾ ਸੀ। ਤਾਂ ਮੰਗੂ ਪਾਲੇ ਨੇ ਕਹਿੰਦਾ ਹਾਂ ਪੱਤਾ ਮੰਗ ਰੱਖੇ ਤੇ ਉਹਦੇ ਲਾਦ ਕੋਈ ਨਹੀਂ ਸੀ ਨਾ। ਵੀ ਬਾਹ ਕੋਈ ਨਾ ਤੇ ਉਹ ਤੇ ਕਹਿੰਦਾ ਹੋਣਾ ਵੀ ਨਾ ਲੈ ਕੇ ਜਾਓ। ਫਿਰ ਉਹਨੇ ਪੈਸੇ ਬਾਰੇ ਖਰਚ ਕਰੇ ਸਾਡੇ ਬਰਕਤੀ ਉੱਥੇ ਪਿੰਡ ਸਾਡੇ ਪਿੰਡ ਦੇ ਛੱਡ ਉਹਨੂੰ ਪੈਸੇ ਦਿੰਦਾ ਸੀ ਵੀ ਜਾ ਮੋੜ ਜਿਵੇਂ ਮਰਜ਼ੀ ਨੇ ਪੈਸੇ ਲੱਗਣ ਲੱਗ ਜਾਂਦਾ ਮੋੜ ਕੇ ਲਈ। ਹਾਂ ਫਿਰ ਉਹ ਅੰਬਾਲੇ ਸੌਣੀ ਲੈ ਕੇ ਅੰਬਾਲੇ ਸੌਣੀ ਜਿੰਨਾਂ ਦੇ ਲਿਆਉਂਦੇ ਜਲੰਧਰੋਂ ਫਿਰ ਲਿਆ ਕੇ ਨਾ ਜਿਹੜੇ ਤਾਂ ਲਿਆਉਂਦੇ ਆਪਣੇ ਆਪ ਉਹਨਾਂ ਨੂੰ ਬਾਹਰ ਜਿਹੜੇ ਲੰਮੇ ਫੜ ਕੇ ਉਹਨਾਂ ਨੂੰ ਆਏ ਅੰਦਰ ਅੱਡੀ ਅੱਡੀ ਮੁੱਕੀ ਕੰਮ ਤੇ ਤਾਰ ਫੇਰੀ ਦੀ ਨਿਕਲ ਜਾਂਦੇ ਨਾ ਭੱਜ ਜਾਂਦੇ। ਫਿਰ ਰਾਤ ਪਹਿਰਾ ਹੁੰਦਾ ਸੀ, ਪਾਕਿਸਤਾਨ ਦਾ ਖਰਚਾ ਹੁੰਦਾ ਸੀ, ਪਾਕਿਸਤਾਨ ਰੋਟੀ ਦਿੰਦਾ ਸੀ ਖਰਚਾ ਹੁੰਦਾ ਪਾਲ ਕੇ। ਫਿਰ ਇੱਧਰੋਂ ਪਹਿਲਾਂ ਦਰਖਾਸਤ ਜਿਹੜੇ ਦੇ ਕੇ ਆਉਂਦੇ ਨਾ ਮੇਰੇ ਮਾਸਟਰ ਨੇ ਬੜੀ ਕੁਰਬਾਨੀ ਦਿੱਤੀ। ਇੱਧਰ ਮੈਂ ਦਰਖਾਸਤ ਦੇ ਗਿਆ ਫਿਰ ਬੁਲਾਇਆ ਵੀ ਆ ਕੇ ਦਰ ਫੜ ਲਿਆ। ਜਦ ਫਿਰ ਐਂ ਪੇਸ਼ ਕੀਤੇ ਅਸੀਂ ਸੋਚਿਆ ਵੀ ਆਪਣਾ ਕੌਣ ਦੋਵਾਂ ਭਾਈਆਂ ਨੇ ਸੋਚ ਲਿਆ ਵੀ ਆਪਣਾ ਕੌਣ ਹੈ ਉੱਥੇ ਵੀ ਆਪਾਂ ਚੁੱਪ ਕਰਕੇ ਹੁਣ ਆਪਾਂ ਜ਼ਮੀਨ ਵੀ ਮਿਲ ਗਈ। ਚਲ ਕੋਈ ਕੁੜੀ ਵੀ ਮੁਸਲਮਾਨਾਂ ਦੇ ਵਿੱਚ ਹੈਗੇ ਤੇ ਬੰਦੇ ਜਿਹੜੇ ਰੱਖੇ ਜਨਾਨੀਆਂ ਕੁੜੀਆਂ ਵੀ ਇਹਦੇ ਨਾਲ ਮੁਸਲਮਾਨ ਵੀ ਆਪੇ ਵਿਆਹ ਵੀ ਹੋ ਜੱਟ ਕਹਿੰਦਾ ਵਿੱਚ ਲੋਕਾਂ ਦੇ ਵਿਆਹ ਕਰ ਭਾਈ ਜੀ ਹੁਣ ਭਾਈ ਜੀ ਵਿਆਹ ਕਰ ਕਹਿੰਦਾ ਹੁਣ ਸਿੱਖਾਂ ਦੇ ਨਹੀਂ ਮੁਸਲਮਾਨਾਂ ਕੁੜੀਆਂ ਨੂੰ ਪੈਸੇ ਦੇ ਦੂੰਗਾ ਪਤਾ ਕਰੋ ਪੈਸੇ ਦੇ ਦੂੰ ਬਸ ਭਾਈ ਨਾ ਉੱਥੇ ਸਾਨੂੰ ਫਿਰ ਲਿਆ ਕੇ ਨਾ ਅੰਬਾਲੇ ਸਾਹਮਣੇ ਜਲੰਧਰ ਆ ਗਏ। ਫਿਰ ਮੇਰਾ ਮਾਸਟਰ ਪਹਿਲਾਂ ਦਰਖਾਸਤ ਦੇ ਗਿਆ ਫਿਰ ਆਇਆ। ਫਿਰ ਆ ਕੇ ਸੋਚਿਆ ਜ਼ਮੀਨ ਮਿਲ ਗਈ ਆਪਾਂ ਨੇ ਉੱਧਰ ਜਾ ਕੇ ਆਪਣਾ ਕੋਲ ਸ਼ਰੀਕੇ ਦੇ ਦਿੱਤੇ। ਮੇਰਾ ਮਾਸਟਰ ਕਦੇ ਦਾ ਕੁਛ ਲਿਆ ਕਰੇ ਖਾਣ ਨੂੰ, ਕਦੇ ਕੁਛ ਲਿਆਇਆ ਕਰੇ। ਫਿਰ ਜਦ ਆਪਸੇ ਦੇ ਪੇਸ਼ ਹੋਏ ਹੋਰ ਸਾਰਾ ਪਾਕਿਸਤਾਨ ਦਾ ਖਰਚਾ ਹੀ ਪਾਕਿਸਤਾਨ ਸਾਰਾ। ਪੁਲਿਸ ਆਈ ਉਹ ਤੁਹਾਨੂੰ ਕੈਂਪ 'ਚ ਲੈ ਆਈ। ਉਸ ਪਾਕਿਸਤਾਨ ਦਾ ਇੱਥੋਂ ਗਿਆ ਸੀ। ਤੁਸੀਂ ਉਸ ਟਾਈਮ ਖੁਸ਼ ਸੀ ਕਿ ਠੀਕ ਹੈ ਅਸੀਂ ਕੈਂਪ 'ਚ ਆ ਗਏ ਤੇ ਅਸੀਂ ਹੁਣ ਪਾਕਿਸਤਾਨ ਜਾ ਰਹੇ ਹਾਂ? ਤੁਸੀਂ ਖੁਸ਼ ਸੀ? ਤੁਹਾਡਾ ਦਿਲ ਕਰਦਾ ਸੀ ਆਉਣ ਤੇ? ਨਾ ਅਸੀਂ ਕੋਈ ਨਹੀਂ, ਜ਼ਮੀਨ ਵੀ ਲੈ ਲਈ ਸੀ ਅਸੀਂ। ਸਾਡੇ 3-4 ਘਰ ਸ਼ਰੀਕੇ ਦੇ ਉੱਤੇ ਤਾਂ ਅਸੀਂ ਕੋਈ ਜਿਹੜਾ ਲੈਣਾ ਸੀ ਮੇਰਾ ਮਾਸਟਰ ਉਹ ਰਾਜੀ ਸੀ ਵੀ ਲੈ ਕੇ ਜਾਵਾਂ। ਸਾਰਾ ਪੰਪ ਵੀ ਰਾਜੀ ਸੀ। ਅਸੀਂ ਦੋਹਾਂ ਹੀ ਸੋਚ ਲਿਆ ਵੀ ਆਪਾਂ ਨਹੀਂ ਕਹਿੰਦੇ ਉੱਧਰ ਜਾ ਕੇ ਆਪਣਾ ਕੌਣ ਜ਼ਮੀਨ ਲੈ ਲਈ ਆਪਾਂ। ਫਿਰ ਆਪਾਂ ਨੂੰ ਉੱਥੇ ਚੱਲੇ ਵਿਆਹ ਵੀ ਆਪੀ ਹੋ ਜੀ ਕੁੜੀ ਮੁਸਲਮਾਨਾਂ ਦੀਆਂ ਕੁੜੀਆਂ ਵਿੱਚ ਹੈਗੀਆਂ ਸੀ। ਜੋ ਆਪਾਂ ਨੂੰ ਆਪਣਾ ਉੱਧਰ ਕੌਣ 3-4 ਸਾਡੇ ਘਰ ਸ਼ਰੀਕੇ ਦੇ ਵੀ ਉੱਥੇ ਦੇ ਉਹਨਾਂ ਦਾ ਅਸੀਂ ਕੋਈ ਨਹੀਂ ਰਾਜੀ। ਜਦ ਫਿਰ ਆਪਸ ਪੇਸ਼ ਹੋਏ ਜਿਹੜੀ ਤੁਹਾਡੀ ਆਪਣੀ ਪੈਲੀ ਸੀ ਜੱਦੀ ਉਹ ਤੁਸੀਂ ਲੈ ਲਈ ਵਾਪਸ? ਲੈ ਲਈ ਹਾਂ ਜਾਣੀ ਕਿ ਲੈ ਲਈ ਲੈ ਤਾਂ ਲਈ ਵਾਪਸ ਜਾਣੀ ਕਿ 5 ਰੁਪਏ ਮਾਮਲੇ ਭਰਨੇ ਨਾ 5 ਭਰਨੇ ਪੱਕੀ ਦੇ ਕਾਗਜ਼ ਦਿੱਲੀ ਨੂੰ ਵੇਚਦੇ ਦੇਣਾ। ਦਿੱਲੀ ਦੇ ਨਾ ਬਾਦਸ਼ਾਹ ਹਾਂਜੀ 210 ਕਰ ਦੇ ਦਿਓ ਇਹਨਾਂ ਨੂੰ ਪੱਕੀ ਦੇ ਕਾਗਜ਼ ਜ਼ਮੀਨ ਲੈ ਲਈ ਸੀ ਆਪਣੀ। ਅੱਛਾ ਜ਼ਮੀਨ ਆਪਣੀ ਲੈ ਲਈ ਸੀ। ਅੱਛਾ ਇੱਕ ਬੁੜਾ ਜਿਹਾ ਮੇਰੇ ਵਰਗਾ ਆਇਆ ਸੀ ਨੰਬਰ ਪਰਬਾਰੀ ਉਹ ਜਾ ਕੇ ਆਪ ਕਹਾ ਜ਼ਮੀਨ ਦਾ ਆਰਡਰ ਕਰੋ ਇਹਦੀ ਦੇ ਦੇਖੇ ਰੁਲਦੇ ਫਿਰਦੇ ਨੇ ਜਿਵੇਂ ਆਰਡਰ ਕਰੋ ਜ਼ਮੀਨ ਦੇ ਇਹ ਰੁਲਦੇ ਫਿਰਦੇ ਨੇ ਜਵਾਕ ਮਰਬੇ ਬੰਦੀ ਹੁੰਦੀ ਸੀ ਹਿੰਦੂ ਨੂੰ ਕਹਿੰਦਾ ਅੱਧੇ ਪੱਟਣ ਦੇਊਂਗਾ ਮੁਸਲਮਾਨਾਂ ਨੇ ਲੱਕੜਾਂ ਕੀਲਾ ਕੱਢਦੇ ਨਾ ਅੱਧੇ ਸਿੱਖਾਂ ਦੇ ਬਾਣੀ ਸਾਰੇ ਪੱਟਣ ਦੇਣੀਆਂ। ਉਹ ਵੇ ਸਿੱਖ ਦੇ ਕਹਿੰਦੇ ਸ਼ਹਿਰਾਂ ਨੂੰ ਜਾਂਦੇ ਨੇ ਮਾਰਾਂਗੇ ਤੈਨੂੰ ਕਦੇ ਘਰ ਨੂੰ ਜਾਂਦੇ ਨੇ ਮਾਰ ਦਿਆਂਗੇ ਕਹਿੰਦਾ ਮਾਰ ਦਿਓ। ਉਹ ਦੋ ਹੀ ਜੀ ਤੇ ਉਹ ਇੱਕ ਬੁੜਾ ਜਦ ਮੇਰੀ ਬੁੜੀ ਦੀ ਮੇਰੇ ਮੰਗ ਇੱਕ ਬੁੜਾ ਦੋ ਹੀ ਜੀ ਤੇ ਉਹ ਇੱਕ ਉਹਨਾਂ ਦੀ ਕੁੱਤੀ ਰੱਖੀ ਦੀ ਥੋੜ੍ਹੀ ਜਿਹੀ ਦੂਰੀ ਤੇ ਅੱਜ ਮੈਂ ਪਰਾਂ ਨਾ ਮੈਂ ਜਾ ਕੇ ਆ ਜੀ ਪਿੰਡ ਉਹਨਾਂ ਦੇ ਘਰ ਇੱਕ ਕੁੱਤੀ ਰੱਖੀ ਦੋ ਜੀ ਤੇ ਜਾ ਕੇ ਫਿਰ ਉਹ ਕਹਿੰਦੇ ਤੈਨੂੰ ਮਾਰ ਦਿਆਂਗੇ ਜ਼ਮੀਨ ਦੇਵਾਂ ਕਹਿੰਦੇ ਮਾਰ ਦੇਵਾਂ ਤਾਂ ਦਬਾ ਕੇ ਛੱਡੋ। ਮਰਬੇ ਹੁੰਦੀ ਕਹਿੰਦਾ ਅੱਧੀਆਂ ਲੱਕੜਾਂ ਪੱਟਣ ਦੇਊਂਗਾ ਮੁਸਲਮਾਨਾਂ ਦੀਆਂ ਅੱਧੇ ਸਿੱਖਾਂ ਦੇ ਪੱਟੂ ਮੈਂ ਸਾਰੀਆਂ ਲੱਕੜਾਂ ਨਹੀਂ ਪੱਟਣ ਦੇਣੀਆਂ ਮੁਸਲਮਾਨਾਂ ਦੀਆਂ। ਕਹਿੰਦੇ ਤੈਨੂੰ ਮਾਰਾਂਗੇ ਮਾਰ ਦਿਓ ਕਹਿੰਦਾ। ਉਹ ਭਾਈ ਮੇਰੀ ਗੱਲ ਸੁਣ ਉਹ ਅੱਲਾਹ ਤਾਲਾ ਦੀਆਂ
ਰੋਲ ਖਿੜਕੇ ਜੇ ਹੈਂ ਫਿਰ ਇੱਧਰ ਭੇਜਦੇ ਰੱਬ ਨੇ। ਮੈਂ ਤੈਨੂੰ ਦੱਸਾਂ ਅੱਲਾ ਦੀ ਰਹਿਮਤ ਹੋ ਗਈ। ਉਹ ਫਿਰ ਇਹ ਜਿਹੜਾ ਸਿੱਖ ਸੀ ਇਹਦੇ ਕੋਈ ਭਰਾ ਹੈ ਸਨ? ਇਹਦਾ ਭਰਾ ਵੀ ਕੋਈ ਨਹੀਂ ਸੀ, ਅੱਛਾ ਪੁੱਤ ਵੀ ਕੋਈ ਨਹੀਂ ਸੀ, ਅੱਛਾ। ਭੈਣ ਸੀ। ਫਿਰ ਇਹਨੇ ਜਦ ਮੈਂ ਮੁੜ ਉਹ ਕੇ ਜਿਹੜੀ ਭੈਣ ਸੀ, ਹਾਂ ਉਹ ਜਦ ਮੈਂ ਮੁੜ ਕੇ ਗਿਆ ਨਾ, ਹਾਂਜੀ, ਉਹ ਫਿਰ ਭੈਣ ਜ਼ਮੀਨ ਨੇ ਆਪਣੀ ਭੈਣ ਦੇ ਮੁੰਡੇ ਦੇ ਨਾਂ ਕਰਾ ਦਿੱਤੀ। ਈਸਰ ਸਿੰਘ ਜਿਹੜਾ ਸੀ ਇਹਦੀ ਹੈ ਤੇ ਸਿੱਖ ਸੀ, ਇਹਦੀ ਬਰਾਦਰੀ ਕਿਹੜੀ ਸੀ? ਬਰਾਦਰੀ ਹਾਂ। ਬਰਾਦਰੀ ਜਿਵੇਂ ਇੱਥੇ ਵਿਰਕ ਨੇ, ਢਿੱਲੋਂ ਨੇ, ਜੱਟ ਤੇ ਜੱਟ ਸੀ। ਜੱਟ ਤੇ ਤੁਸੀਂ ਉਹਨਾਂ ਸਾਰੇ ਦੇ ਸਿੱਖਾਂ ਦਾ ਸਰਦਾਰ ਸੀ। ਅੱਛਾ। ਸਾਰੇ ਸਿੱਖਾਂ ਦਾ ਸਰਦਾਰ ਦੀ ਗ੍ਰੰਥ ਉਹਨਾਂ ਦੇ ਘਰੇ ਸੀ ਤੇ ਉਹ ਹੀ ਕਹਿੰਦੇ ਸਿੱਖ ਨੂੰ। ਹਾਂ ਤੇ ਬਸ। ਤੇ ਫਿਰ ਜ਼ਾਹਰੀ ਗੱਲ ਹੈ ਤੁਹਾਨੂੰ ਵੀ ਉਹਨਾਂ ਨੇ ਅੰਮ੍ਰਿਤ ਛਕਾ ਦਿੱਤਾ, ਹਾਂ ਤੁਹਾਨੂੰ ਵੀ ਉਹਨਾਂ ਨੇ ਸਿੱਖ ਬਣਾ ਲਿਆ, ਹਾਂ ਤੇ ਫਿਰ ਤੁਸੀਂ ਗੁਰਦੁਆਰੇ ਵੀ ਜਾਂਦੇ ਹੋਵੋਗੇ, ਹਾਂ ਗ੍ਰੰਥ ਵੀ ਪੜ੍ਹ ਲੈਂਦੇ ਹੋਵੋਗੇ। ਗ੍ਰੰਥ ਘਰ ਵੀ ਮੈਨੂੰ ਆਉਂਦਾ ਸੀ। ਅੱਛਾ ਛੋਟੇ ਛੋਟੇ ਤੇ ਮਾੜਾ ਮੋਟਾ ਬਾਣੀ ਸਿਖਾਉਂਦਾ ਸੀ। ਅੱਛਾ ਆਪਣੀ ਬਾਣੀ ਸਿਖਾਉਂਦੀ ਬਾਣੀ ਅੱਛਾ। ਮੇਰੇ ਹੁਣ ਵੀ ਯਾਦ ਹੈ। ਏਕ ਓਂਕਾਰ ਸਤਨਾਮ ਆਪ ਸੱਚ ਜਗਾਤ ਸੱਚ ਹੈ ਪੀ ਸੱਚ ਸੋਚਾ ਸੋਚਣਾ ਜੇ ਸੋਚੀ ਬਖਬਾਰ ਕੇ ਵਿਚਾਰਾ ਹੂੰ ਇੱਕ ਬੁੜਾ ਟੁੱਟਾ ਪਾਲ ਹੁਕਮ ਜਾਈਂ ਜਨਨਾ ਨਾਨਕ ਲੈ ਚਲਣਾ। ਜਿਵੇਂ ਆਪਾਂ ਕਹਿੰਦੇ ਨਬੀ ਆਪਣਾ ਨਾਲ ਲੈ ਉਹਨੂੰ ਕਹਿੰਦੇ ਨਾਨਕ ਲੈ। ਉਹ ਕਹਿੰਦੇ ਰਾਤ ਨੂੰ ਨਾ ਦੋ ਵਾਰੀ ਇੱਕ ਵਾਰੀ ਪੜ੍ਹੀਏ ਦੂਜੀ ਵਾਰੀ ਪੜ੍ਹ ਕੇ ਪੈ ਜਾ ਚੋਰ ਆ ਕੇ ਅੰਦਰ ਨਹੀਂ ਵੜੂਗਾ ਬਾਹਰ ਡਰਾਊਗਾ ਕੰਧ ਹੋ ਜਾਂਦੇ ਕੰਧ ਯਕੀਨ ਹੁੰਦਾ ਨਾ। ਉਹ ਭਾਈ ਮੈਂ ਸਿੱਖਾਂ ਦਾ ਯਕੀਨ ਸੀ ਨਾ ਸਿੱਖਾਂ ਦਾ ਯਕੀਨ। ਉਹ ਭਾਈ ਸਾਨੂੰ ਸਿੱਖੇ ਬਣਾ ਦੇ 8-10 ਸਾਲ ਰਹੇ ਸਾਨੂੰ ਕੋਈ ਨਾ ਪਤਾ। ਜਦ ਫਿਰ ਮੈਂ ਮਾਛਾ ਲੈਣ ਗਿਆ ਨਾ ਉਹ ਮੇਰੇ ਬੂਆ ਨੇ ਕਰੇ ਮਾੜੇ ਜਿਹੇ ਬਿਆਨ ਦੇ ਦੇ। ਉਹ ਦੋ ਇੱਕ ਹਿੰਦੂ ਡਿਪਟੀ ਦੇ ਇੱਕ ਮੁਸਲਮਾਨ ਉਹ ਜਿਹੜਾ ਸਿੱਖ ਹਿੰਦੂ ਦੀ ਨਾ ਉਹ ਕਹਿੰਦਾ ਮਾਸੜ ਦੇ ਕੁਛ ਨਹੀਂ ਲੱਗਦੇ ਮਾਸੜ ਦੇ ਕੁਛ ਨਹੀਂ ਲੱਗਦੇ। ਮੈਂ ਉਹ ਕਹਿੰਦਾ ਮੇਰੀ ਭੂਆ ਨੂੰ ਭੇਜ ਦਿੰਦਾ ਭੂਆ ਨੇ ਭੇਜਿਆ। ਹਾਂ ਨਾਨੀ ਨੂੰ ਭੇਜ ਦਿੰਦਾ ਨਾਨੀ ਮੇਰੇ ਕੋਲ ਨਾਨੀ ਦੇ ਨਹੀਂ ਮੈਂ ਸ਼ੇਰ ਕੋਲ ਮੇਰੀ ਭੂਆ ਕਹਿੰਦਾ ਭੂਆ ਨੂੰ ਦੇਊਂਗਾ। ਭੂਆ ਦਾ ਭਤੀਜੇ ਹੁੰਦੇ ਨੇ ਨਾਨੀ ਦੇ ਦੋਹਤੇ ਹੁੰਦੇ ਨੇ ਭੂਆ ਨੂੰ ਦੇਊਂਗਾ। ਭੂਆ ਦਾ ਹੱਕ ਜ਼ਿਆਦਾ ਨਾਨੀ ਦੇ ਦੋਹਤੇ ਹੁੰਦੇ ਨੇ ਭੂਆ ਦੇ ਭਤੀਜੇ। ਅੱਛਾ ਜਿਹੜੇ ਹੁੰਦੀ ਰਹੀ ਹਾਂ ਜਿਹੜਾ ਪੜ ਕੇ ਲੈ ਜਾ ਸਾਰਾ ਕੰਮ ਮੁਸਲਮਾਨਾਂ ਦਾ ਰੋਟੀ ਖਰਚਾ। ਉਹ ਕਹਿੰਦੇ ਇੱਕ ਮੁਕੱਦਮਾ ਆ ਗਿਆ ਬੜਾ ਕੰਮ ਖਰਾਬ ਹੋ ਗਿਆ। ਸਾਰੇ ਕਹਿਣ ਪਾਕਿਸਤਾਨ ਨੂੰ ਜਾਣ ਸਾਰੇ 2 ਮਹੀਨੇ ਦੇ ਮਸਲ ਰਿਹਾ ਉੱਥੇ। ਮੇਰੀ ਭੂਆ ਫਿਰ ਉਹਦੇ ਨੂੰ ਮੰਗਾਈ ਉਹ ਆਈ ਉਹ ਕਹਿਣ ਲੱਗੀ ਮੇਰਾ ਮਸਲ ਕਹਿਣ ਲੱਗ ਤੇਰੇ ਨਾਲ ਜਦ ਅੱਗੇ ਨਹੀਂ ਆਏ ਇਹਦੇ ਸਹੁਰੇ ਕਾਫ ਹੋ ਅੱਗੇ ਛੱਡਣਗੇ। ਜਦ ਕਿਆ ਕਰਨ ਅੱਗੇ ਛੱਡ ਦੇਣ ਅੱਗੇ ਛੱਡਣਗੇ ਉਹ ਮੈਂ ਕਿਆ ਕਰਾਂ ਸਿੱਖ ਪੂਰੇ ਹੁੰਦੇ ਨੇ ਮੁਸਲਮਾਨ ਬਾਬੇ ਹੁੰਦੇ ਨੇ ਉਹ ਤਾਂ ਕਾਫਰ ਹੋ ਗਿਆ ਅੱਗੇ ਛੱਡਣਗੇ ਅੱਗੇ ਛੱਡਣ ਤੋਂ ਬਿਆਨ ਦੇ ਮਾੜਾ ਜਿਹਾ ਮੈਂ ਕਿੱਧਰ ਮਰ ਗਈ ਫਿਰ ਭਾਈ ਫਿਰ ਉਹ ਅਫਸਰਾਂ ਨੂੰ ਵੀ ਦੇਖ ਲਿਆ ਅਫਸਰਾਂ ਨੂੰ ਦੇਖ ਕਹਿੰਦਾ ਚੰਗਾ ਤੁਸੀਂ ਸਲਾਹ ਕਰੋ ਹੋਰ ਭੁਗਤ ਲੈਣ ਦਿਓ ਸਲਾਹ ਕਰੋ ਤੁਸੀਂ ਜਾਓ ਸਲਾਹ ਕਰੋ। ਅੱਛਾ ਤੁਸੀਂ ਨਹੀਂ ਮੰਨਣ ਦਾ ਤੁਸੀਂ ਬਿਆਨ ਨਹੀਂ ਦੇ ਰਹੇ। ਪਹਿਲਾਂ ਤਾਂ ਦੇ ਨਹੀਂ ਰਹੇ ਫਿਰ ਅਸੀਂ ਵੀ ਸੋਚ ਲਿਆ ਵੀ ਸਾਰਾ ਮਹਿਕਮਾ ਕਹਿੰਦਾ ਪਾਕਿਸਤਾਨ ਨੂੰ ਜਾਣ ਵੀ ਜਿਹੜੀ ਸਾਡੀ ਕਿਸਮ ਗਾਹਾਂ ਦੇਖੀ ਜੋ ਜਾਣ 2 ਮਹੀਨੇ ਅਸੀਂ ਵੀ ਉਸੇ ਕੰਮ 'ਚ ਥੱਕ ਗਏ ਬੈਠੇ ਜਿਹੜਾ ਨਾ ਰਿਹਾ ਹੋਵੇ ਕਾਇਦੇ ਵੀ। ਉਹ ਈਸਰ ਸਿੰਘ ਪਿੱਛੇ ਆਂਦਾ ਸੀ ਕੈਂਪ ਉਹ ਇਸ ਲਿਖ ਨੂੰ ਬੰਦਾ ਭੇਜਦਾ ਸੀ ਸਾਡਾ। ਅੱਛਾ ਇਹਨਾਂ ਨੂੰ ਮੈਂ ਲੈ ਕੇ ਆਇਆ ਇੱਧਰ ਪਾਕਿਸਤਾਨ 'ਚ ਬੰਦਾ ਹੁੰਦਾ ਸੀ ਉਹਨੂੰ ਕਹਿਣ ਲੱਗੇ ਵੀ ਜੇ ਫਿਰ ਅਸੀਂ ਹੁਣ ਜਿੱਥੇ ਤਰੀਕ ਦੇ ਆਵਾਂਗੇ ਨਾ ਤਾਂ ਫਿਰ ਘਰੇ ਕਿਉਂ ਨਹੀਂ ਰੱਖੇ ਕਹਿਣ ਲੱਗੇ ਮੈਂ ਆਪਣੇ ਘਰੇ ਕਿਉਂ ਨਹੀਂ ਰੱਖੇ ਸਿੱਖਾਂ ਦੇ ਸਾਡੇ ਆਪ ਸਿਰ ਕਹਿਣ ਲੱਗੇ ਘਰੇ ਕਿਉਂ ਨਹੀਂ ਰੱਖੇ ਨੇ ਆਪਦੇ। ਉਹ ਕਹਿੰਦੇ ਜਗ੍ਹਾ ਤਾਂ ਇੰਨਾ ਭੇਜ ਦਾਂਗੇ ਫਿਰ ਜਦ ਭੂਆ ਆਊਗੀ ਫਿਰ ਆਪਣੇ ਘਰੇ ਰੱਖੀ ਭਾਈ ਫਿਰ ਸਾਰਾ ਕੰਮ ਕਹੇ ਵੀ ਪਾਕਿਸਤਾਨ ਨੂੰ ਜਾਣ ਅਸੀਂ ਵੀ ਸੋਚ ਲਿਆ ਅੱਗੇ ਅਸੀਂ ਆਪਾਂ ਨੂੰ ਕੋਈ ਬੜੇ ਨਹੀਂ ਚਲੋ ਪਾਕਿਸਤਾਨ ਨੂੰ ਜਾਣ ਦੇ 2 ਮਹੀਨੇ ਉਹਦੇ ਹੋ ਗਏ ਅੱਲਾ ਮਾਲਕ ਇਹ ਸਾਰਾ ਕੰਮ ਕਹਿੰਦਾ ਹੈ ਮੁਸਲਮਾਨਾਂ ਹਿੰਦੂ ਡਿਪਟੀ ਇੱਕ ਦਾ ਫੈਸਲਾ ਕਰ ਦਿੰਦੇ ਇੱਕ ਪਾਕਿਸਤਾਨ ਦਾ ਖਰਚਾ ਬੁੱਢੀ ਜੇਲ੍ਹ ਨਹੀਂ ਵੇਖੀ ਰਹਿੰਦਾ ਲਾਹੌਰ ਹਾਂਜੀ ਇਹਦੇ ਵਿੱਚ ਤੇ ਇਸੇ ਲਿਆ ਕੇ ਛੱਡ ਦੇ ਪਾਲੇ ਪਾਸੇ ਉਹ ਫੈਸਲਾ ਹੁੰਦਾ ਵੀ ਜਲੰਧਰ ਬਾਰਡਰ ਦੇ ਨਾਲ ਪਾਲੇ ਪਾਸੇ ਇਸੇ ਲਿਆ ਕੇ ਛੱਡਦੇ ਇੱਥੋਂ ਫਿਰ ਕਢਾਉਂਦੇ ਉਹ ਭਾਈ ਫਿਰ ਅਸੀਂ ਵੀ ਸੋਚ ਲਿਆ ਸਾਡੀ ਕਿਸੇ ਨੂੰ ਸਾਡੇ ਨਾਲ ਜਾਣ ਦੇ ਪਾਕਿਸਤਾਨ ਨੂੰ ਚੱਲੀ ਸਾਨੂੰ ਕਹਿੰਦੇ ਦੁਬਾਰਾ ਬਾਜ ਮੈਂ ਕਿਉਂ ਵੀ ਕੀ ਸਲਾਹ ਕਰੀ ਅਸੀਂ ਕਿਹਾ ਜੀ ਸਾਨੂੰ ਪਾਕਿਸਤਾਨ ਨੂੰ ਕਰੋ ਅਸੀਂ ਸਾਰੇ ਤਾੜੀ ਵਜਾ ਕੇ ਦੀ ਹੱਜ ਖਾਈ ਮੁਕੱਦਮਾ ਨਹੀਂ ਅੜਿਆ ਰਿਹਾ ਸਾਰੇ ਕੰਮ ਨੇ ਕਹਿਣ ਲੱਗੇ ਵਿਚਵਾਈ ਕਰੀ ਮੈਨੂੰ ਅਸੀਂ ਪਰਸਨ ਜਾਈ ਕਢਾ ਲਈ ਬੁੱਢੀ ਜੇਲ੍ਹ 'ਚੋਂ ਅੱਜ ਤਾਂ ਇਹਨਾਂ ਨਾਲ ਭਰ ਗਈ ਇਹਨਾਂ ਨਾਲ ਗੱਡੀ ਭਰ ਗਈ ਰੋਜ਼ ਗੱਡੀ ਜਾਂਦੀ ਦੇ ਬੁੱਢੀ ਜੇਲ੍ਹ 'ਚੋਂ ਨਾ ਪਰਸਨ ਕਢਾ ਲਈ ਭਜਾ ਕੇ ਇਹਨਾਂ ਨਾਲ ਗੱਡੀ ਭਰ ਗਈ ਜਿਹੜੇ ਉੱਧਰ ਹੋਣਗੇ ਪਰਸੋਂ ਤੈਨੂੰ ਭੇਜਾਂਗੇ ਅੱਜ ਵੇ ਨਹੀਂ ਹੈਗਾ ਥਾਂ ਪਰਸੋਂ ਫਿਰ ਉੱਥੇ ਕਢਾ ਕੇ ਲੈ ਗਿਆ ਮੇਰਾ ਮੈਂ ਇਹ ਰਹਿਣਾ ਕੇ ਉੱਥੇ ਰਹਿੰਦੇ ਰਹੇ ਜਿਸ ਵਾਰ ਉੱਥੇ ਰਹਿੰਦੇ ਰਹੇ ਨਾ ਇੱਥੋਂ ਫਿਰ ਸਾਡੇ ਇੱਕ ਪਹਿਲਵਾਨ ਦਾ ਨੱਥ ਹੋ ਗਿਆ ਉਹ ਕਹਿੰਦਾ ਰਹਿਮੀ ਨੂੰ ਉੱਥੇ ਆ ਜਾ ਤੇਰੇ ਤਾਏ ਦੇ ਨਾਂ 'ਤੇ ਜ਼ਮੀਨ 3.5 ਕਿੱਲੇ ਬੜੇ ਪਕੜੇ ਪਏ ਨੇ ਹਮਚਾਂ ਆ ਜਾਓ ਆਪਣੀ ਜ਼ਮੀਨ ਸਾਂਭੋ
ਕਿਹੜਾ ਜਾਂਦਾ ਕੋਈ ਮਨ ਨਾਲ ਹੀ ਨਹੀਂ ਜਾਂਦਾ। ਮੇਰਾ ਆਪ ਕਿੱਥੇ ਹੈ ਉੱਥੇ ਜਾ ਕੇ ਗਏ ਪੈਸੇ ਭੁਗਦਾ ਹੁੰਦਾ ਪੈਸੇ ਨੂੰ ਉਹਦਾ ਪੱਲੇ ਪੈਸੇ ਨੱਥੂ ਦਾ ਨਾਮ ਭਾਈ ਉਹ ਤੇ ਫਿਰ ਮੈਂ ਮੇਰਾ ਭਰਾ ਜਿਹੜਾ ਨਿੱਕਾ ਕਰਨ ਨੇ ਉਹ ਇੱਕ ਦਿਨ ਕਹਿੰਦਾ ਮੈਂ ਤਾਂ ਬੜਾ ਜਿਹਾ ਮਾਸਾ ਨਿੱਕਾ ਕੂਟ ਦਾ ਕਹਿੰਦਾ ਮੈਂ ਤਾਂ ਉੱਥੇ ਨਹੀਂ ਜਾਂਦਾ। ਮੈਂ ਜਾਣ ਜਿਹੜੇ ਲੈ ਕੇ ਆਏ ਹਜ਼ਾਰਾਂ ਰੁਪਈਆ ਇਕੱਠਾ ਕਰਕੇ ਦੁਕਾਨ ਵੀ ਭਾਲੀ ਮਗਰੋਂ ਭੋਗ ਲੱਗਿਆ ਇੱਥੋਂ ਤੈਨੂੰ ਜਾਣ ਦੇਊਗਾ ਉਹ ਕਹਿੰਦਾ ਨਹੀਂ ਮੈਂ ਨਹੀਂ ਜਾਣਾ। ਉਹ ਦੁਨੀਆ ਥੋੜ੍ਹੀ ਸੀ ਉਹ ਤਾਂ ਇੱਥੋਂ ਜਾ ਪਤਾ ਲੰਘੇ ਮੈਂ ਜਾਊਂਗਾ ਮੈਂ ਨਹੀਂ ਕਹਿੰਦਾ ਮੈਂ ਤਾਂ ਜਾਊਂਗਾ। ਮੇਰੇ ਪਿਓ ਨਾਲ ਮੇਰੀ ਹੋਈ ਜਾਂਦੀ ਮੇਰੇ ਤਾਏ ਨਾਲ ਵੀ ਸੀ ਬਦਲਣ ਦੀ ਜ਼ਮੀਨ ਇੱਥੇ ਸਾਡੇ ਘਰੇ ਕਹਿੰਦਾ ਮੇਰੀ ਨਹੀਂ ਮੈਂ ਮੇਰੀ ਬੰਦੇ ਜ਼ਿਆਦੇ ਆ ਮੈਂ ਨਹੀਂ ਪਾਉਣਾ ਫਿਰ ਇੱਥੇ ਸਾਡੇ ਬੰਦੇ ਜਿਹੜੇ ਆਏ ਸੀ ਉਹਨਾਂ ਨੇ ਪਵਾ ਦਿੱਤੀ ਪੰਛੀਆਂ। ਕਹਿੰਦਾ ਮੈਂ ਉੱਥੇ ਨਹੀਂ ਆਉਂਦਾ। ਮੈਂ ਕਿਹਾ ਉੱਥੇ ਤੂੰ ਕਰੇਂਗਾ ਜਾ ਕੇ ਮੈਂ ਆਪਾਂ ਨੂੰ ਪਤਾ ਵੀ ਮਨਾਲ ਕਿੱਥੇ ਹੈ ਨਾ ਕਿਤੇ ਗਏ ਨਾ ਹੈਗਾ ਉਹ ਜਿਹਦੇ ਪਹਿਲਾ ਮਰਜ਼ੀ ਦਾ ਰੌਲਾ ਪਿਆ ਤੈਨੂੰ ਨਹੀਂ ਪਤਾ ਤੂੰ ਨਹੀਂ ਯਾਦ ਗੱਲ ਕੋਈ ਵੀ ਨਹੀਂ ਸਾਡੇ ਮੁੰਡਾ ਕੋਈ ਨਹੀਂ ਮੇਰਾ ਵਿਆਹ ਵੀ ਨਹੀਂ ਕੀਤਾ ਪਹਿਲਾ ਮਰਜ਼ੀ ਨਾਲ ਮੇਰਾ ਮੈਂ ਬਈ ਦੋਈ ਨੂੰ ਬੜਾ ਚਿਰ ਹੋ ਗਿਆ ਪਹਿਲਾ ਮਰਜ਼ੀ ਨਾਲ ਉਹ ਲੈਣਾ ਚੱਕ ਦਿੰਦੇ ਸੀ ਜਾਂ ਅਸੀਂ ਤੀਸਰੇ ਸਟੇਸ਼ਨ ਦੇ ਫਿਰ ਮੈਂ ਚੱਲ ਅੱਗੇ ਵੀ ਚੱਲਦੇ ਹਾਂ ਇੱਥੋਂ ਉਹ ਤੀਸਰੇ ਸਟੇਸ਼ਨ ਦੇ ਇਹਨਾਂ ਲੈਣਾ ਚੱਕ ਦਿੰਦੇ ਜਿਹੜੀ ਗੱਡੀ 4 ਵਜੇ 6 ਵਜੇ ਉਹ ਸਾਨੂੰ ਕਹਿੰਦੇ ਤੁਸੀਂ ਰੁੱਸ ਕੇ ਆਏ ਹੋ ਕਰਨ ਮੈਂ ਜਾਊਂਗਾ ਆਪਾਂ ਤੈਨੂੰ ਪਤਾ ਹੀ ਮੰਨਣਾ ਆਪਾਂ ਨਾ ਜਾਣੀਏ ਨਾ ਬੁਝੇ ਨਾ ਕਦੇ ਆਏ ਉਹ ਅਸੀਂ ਬਹਿ ਕੇ ਫਿੰਜਰ 'ਚ ਭੁੱਖੇ ਭਾਣੇ ਵੀ ਉਹ ਖਾਈਏ ਨਾ ਕੁਛ ਵੀ ਪੈਸੇ ਥੋੜ੍ਹੇ ਜਿਹੇ ਮੁੱਕ ਕਿੱਧਰ ਨੂੰ ਜਾਵਾਂਗੇ ਨਾ ਮੰਨਣਾ ਇਹਦਾ ਪਤਾ ਸਾਨੂੰ ਇੰਨਾ ਦੱਸਿਆ ਵੀ ਇੱਥੋਂ ਹੈਦਰਾਬਾਦ ਉਤਰਿਓ ਹੈਦਰਾਬਾਦ ਤੋਂ ਉਤਰ ਕੇ ਫਿਰ ਮਾਨਾਲੀ ਉਤਰਿਓ ਇੰਨਾ ਬਸ ਇਹ ਗੱਲ ਯਾਦ ਰਹੀ। ਦੂਏ ਦਿਨ ਉਹ ਗੱਡੀ ਪੈਸੇਂਜਰ ਗੱਡੀ 'ਚ ਬਹਿ ਗਏ ਨਾ ਤੁਰੇ ਨਾ ਬਾਤ ਕੱਲ੍ਹ ਨੂੰ ਰੋਟੀ ਖਾਧੀ ਭੁੱਖਣ ਪਾਣੇ ਖਾਈਏ ਨਾ ਕੁਛ ਕਰਾਇਆ ਫਿਰ ਉਹਨੇ ਲਿਆ ਕੇ ਦੂਏ ਦਿਨ ਲਿਆ ਕੇ ਇੱਥੇ ਹੈਦਰਾਬਾਦ ਤਾਰੇ ਹੈਦਰਾਬਾਦ ਫਿਰ ਮਾਨਾਲੀ ਆ ਗਏ ਇੱਥੇ ਆ ਗਏ ਭਾਈ ਬੁਰੇ ਆ ਕੇ ਫਿਰ ਇੱਥੇ ਆ ਕੇ ਫਿਰ ਬੜੇ ਰੋਲੇ ਲਾਏ ਫਿਰ ਬੜੇ ਰੋਲੇ ਹਾਂ ਇੱਥੇ ਸਾਰੇ ਅੰਗ ਸਾਕ ਇੱਥੇ ਹੀ ਆ ਕੇ ਬੈਠੇ ਸਨ। ਅੰਗ ਸਾਕ ਕੋਈ ਨਹੀਂ ਸਾਡੇ ਪਿੰਡ ਦੀ ਤੇ ਇੱਥੇ ਇੱਕ ਘਰ ਸੀ ਕੋਈ ਅੰਗ ਸਾਕ ਦੋਵੇਂ ਭਰਾ ਤੇ ਸੀ ਸਾਡਾ ਅੰਗ ਸਾਕ ਕਿਹੜਾ ਕਰਦੀ ਹੋਰ ਕੋਈ ਨਹੀਂ ਮਾਰ ਛੱਡੇ ਦੇਰਾਂ ਮਾਰ ਹੋਰ ਕੋਈ ਨਹੀਂ ਅੰਗ ਫਿਰ ਬੁਰੇ ਆ ਗਏ। ਆਪਣੇ ਰਿਸ਼ਤੇਦਾਰ ਕੋਈ ਵੀ ਨਹੀਂ ਆਏ ਇੱਥੇ? ਰਿਸ਼ਤੇਦਾਰ ਕਿਹੜਾ ਸੀ ਸਾਡੇ ਸ਼ਰੀਕੇ ਦੇ ਰਿਸ਼ਤੇਦਾਰ ਉਹੀ ਦੀ ਮਾਰ ਛੱਡੇ ਦੀ ਦੇਰਾਂ ਮਾਰ ਉਹੀ ਰਿਸ਼ਤੇਦਾਰ ਮਾਸੜ ਸੀ। ਹਾਂ ਉਹਨੇ ਕਰਮਾਨੀ ਦਿੱਤੀ ऐसे पहला बुढ़ी जगह दिखा दे गया फिर दोबारा ਅਸੀਂ ਆ ਕੇ ਲੈ ਕੇ ਆਇਆ ਉਹ ਡੇਰਾ ਨਵਾਬ ਤੋਂ ਫਿਰ ਤੁਸੀਂ ਆਏ ਫੈਸਲਾਬਾਦ ਹਾਂ ਤੇ ਫੈਸਲਾਬਾਦ ਤੋਂ ਇੱਥੇ ਮਾਨਾ ਲਿਆ ਇੱਥੇ ਆ ਕੇ ਫਿਰ ਬੜੇ ਰੋਲੇ ਅੱਛਾ ਫਿਰ ਬੜੇ ਰੋਲੇ ਬਹੁਤ ਚਿਰ ਫਿਰ ਭਾਈ ਹੌਲੀ ਕਿੰਨਾ ਕੁ ਚਿਰ ਲੱਗਾ ਸਿੱਧੇ ਪੱਧਰੇ ਹੋਣ ਤੇ ਪੱਧਰੇ ਹੋਣ ਤੇ ਨਾ ਬਹੁਤ ਚਿਰ ਲੱਗਿਆ ਫਿਰ ਮੈਂ ਇਧਰ ਪਰਮਿਟ ਆ ਕੇ ਉਧਰ ਗਿਆ ਪਰਮਿਟ ਕਟਾ ਕੇ ਕਿੰਨੀ ਦੇਰ ਬਾਅਦ ਗਏ ਇੱਥੋਂ 2 ਸਾਲ ਮਗਰੋਂ ਗਿਆ ਖਾਣੀ ਖਾਂ 2 ਸਾਲਾਂ ਮਗਰ ਪਰਮਿਟ ਆ ਕੇ ਗਿਆ ਫਿਰ ਪਰਮਿਟ ਆ ਕੇ ਨਾ ਜਿਹੜੇ ਉਹ ਫਿਰ ਰਹਿੰਦੇ ਤੇ ਸਾਡੇ ਘਰ ਉਹਨਾਂ ਨੂੰ ਵੀ ਲਿਆਇਆ। ਇਹ ਕਿੱਥੇ ਰਹਿੰਦੇ ਸਨ? ਇਹ ਪਿੰਡ ਉਸੇ ਪਿੰਡ ਦੇ ਵਿੱਚ ਹੀ ਉਹਨਾਂ ਨੂੰ ਲਿਆਇਆ। ਉਹਨਾਂ ਬੋਲਦਾ ਉਹ ਆਪਣੇ ਆਪ ਆਦਮੀ ਨਾ ਉਹ ਬਾਹਰ ਜਿਹਨੂੰ ਫੜ ਕੇ ਲੈਂਦੇ ਜੇਲ੍ਹ ਚ ਅੰਦਰ ਉਹ ਅੰਦਰ ਪਹਿਰਾ ਹੁੰਦਾ ਸੀ ਉਹ ਆਪਣੇ ਵਿਵਹਾਰ ਉਹ ਪਾਕਿਸਤਾਨ ਉਹ ਆਪਣੇ ਆਪ ਫਿਰ ਆਏ ਉਹਨਾਂ ਨੂੰ ਵੀ ਲਿਆ। ਮੈਂ ਚਲੋ ਆਪਾਂ ਨੂੰ ਜਿੰਨਾ ਮਿਲੇ ਇੱਥੇ ਆਪਣਾ ਕੋਈ ਹੋਰ ਨਹੀਂ ਹਾਂ ਉਹ ਕਹਿੰਦਾ ਫਿਰ ਕਹਿਣ ਲੱਗਿਆ ਉਹ ਆਪਾਂ ਵੀ ਕਹਿੰਦਾ ਉਹਦਾ ਸਿੱਖਾਂ ਦਾ ਮਸਾ ਝਗੜਾ ਨਾ ਕਿਤੇ ਮੈਨੂੰ ਮਾਰ ਕੇ ਛੱਡਦੇ ਨੂੰ ਚਲੋ ਉਹ ਮੈਂ ਪਹਿਲਾਂ ਗਿਆ ਕਿ ਦੂਏ ਦਿਨ ਸਾਰੀ ਚੜ੍ਹ ਕੇ ਹੈਗੇ ਆ ਗਏ ਫਿਰ ਕੁਬੜੇ ਆ ਗਏ ਕੁੰਜਰਾਂ ਵਾਲੀ ਬਾਗੇ ਫਿਰ ਭਾਈ ਅੱਲਾਹ ਤਾਲਾ ਨੇ ਉਹ ਗੱਲ ਸੁਣ ਭਾਈ ਬੜੇ ਬੜੀਆਂ ਉਹ ਅੱਲਾਹ ਤਾਲਾ ਨੇ ਹੁਣ ਸਭ ਕੁਝ ਦਿੱਤਾ ਫਿਰ ਵਿਆਹ ਵੀ ਹੋ ਗਏ ਫਿਰ ਜ਼ਮੀਨਾਂ ਵੀ ਮਿਲ ਗਈਆਂ ਹੁਣ ਅੱਲਾਹ ਦੀ ਖੈਰ ਹੈ ਸਾਡੇ ਸਾਰੇ ਪਿੰਡ ਨੂੰ ਸਾਡੇ ਕੋਲ ਜ਼ਮੀਨ ਵੀ ਜ਼ਿਆਦਾ ਹੈ ਜੀ ਵੀ ਜ਼ਿਆਦਾ ਨੇ 70-80 ਜੀ ਨੇ ਸਾਡੇ ਦੋਹਾਂ ਭਰਾਵਾਂ ਜ਼ਮੀਨ ਵੀ ਮੁਰੱਬਾ ਸਾਡੇ ਕੋਲ ਰੱਬ ਨੇ ਰੰਗ ਲਾ ਦਿੱਤੇ ਰੰਗ ਲਾ ਦਿੱਤੇ ਜੀਆਂ ਦੀ ਭੇਜ ਕੇ ਦੇ ਹਾਂ ਹੁਣ ਦੋ ਪਿੰਡ ਮੇਰੇ ਪੁੱਤ ਬਾਹਰ ਗਏ ਹੋਏ ਨੇ 3-4 ਪੁੱਤ ਬਾਹਰ ਗਏ ਹੋਏ ਨੇ ਅੱਛਾ ਅੱਲਾਹ ਨੇ ਬੜਾ ਫਿਰ ਜੀ ਤੁਸੀਂ ਉੱਥੇ ਪਰਮਿਟ ਕਟਾ ਕੇ ਗਏ ਕਿੰਨੀ ਦੇਰ ਰਹੇ ਉੱਥੇ? ਉੱਥੇ ਹਾਂਜੀ ਕਿੰਨੇ ਦਿਨ ਰਹੇ? ਵੀ ਤਾਂ ਮੇਰੇ ਖਾਸੇ ਦਿਨਾਂ ਸੀ ਪਰ ਥੋੜ੍ਹੇ ਜਿਹੇ ਦਿਨ ਹੀ ਰਿਹਾ ਫਿਰ ਮੈਨੂੰ ਉਹਨਾਂ ਨੇ ਆਪਣੇ ਕੱਪੜੇ ਸਮਾ ਕੇ ਦਿੱਤੇ ਦੋਹਾਂ ਭਾਈਆਂ। ਅੱਛਾ ਮੈਂ ਜਿਹੜਾ ਮਰਜ਼ੀ ਨਾਲ ਲੈ ਪੂਰੀ ਦੀ ਨਾਲ ਲੈ ਗਈ ਸਾਹਿਬ ਆਪਣੀ ਮਰਜ਼ੀ ਦੇ ਕੱਪੜੇ ਲੈ ਆਪਣੀ ਮਰਜ਼ੀ ਦੇ ਦਾ ਤੈਨੂੰ ਕੁਛ ਨਹੀਂ ਲੈ ਕੇ ਆ। ਫਿਰ ਜਿਹੜੇ ਮੇਰੇ ਉੱਥੇ ਭਾਂਡੇ ਦੇ ਚਾਰ ਜਿਹੜਾ ਸਾਡਾ ਬਿਸਤਰਾ ਉਹ ਵੀ ਮੈਨੂੰ ਦੇ ਜਾ ਵੀ ਆਪਣਾ ਥੋੜ੍ਹੇ ਭਾਂਡੇ ਵੀ ਲੈ ਜਾ ਜਿਹੜੇ ਪਏ ਨੇ ਆਹ ਬਿਸਤਰਾ ਵੀ ਮੈਂ ਉਹ ਵੀ ਚੱਲ ਮੇਰੇ ਨਾਲ ਆਪਣੇ ਦੋਵੇਂ ਭਾਈ ਜਿਹੇ ਜਿਹੇ ਕੱਪੜੇ ਮਰਜ਼ੀ ਪੈਸੇ ਮੈਂ ਦੇ ਲਾ ਕੇ ਫਿਰ ਮੈਂ ਲੀਲਣ ਦੇ ਚਾਰ ਦੇ ਲੀਲਣ ਦੇ ਕੁੜਤੇ ਸਾਫ 5 ਜਾਣੀ ਕੱਪੜੇ ਲੈ ਆਪਣੀ ਮਰਜ਼ੀ ਪੈਸੇ ਉਹਨਾਂ ਨੇ ਦਿੱਤੇ ਫਿਰ ਜਿਹੜੇ ਸਾਡੇ ਭਾਂਡੇ ਚਾਰ ਉਹ ਵੀ ਦੇਤੇ ਜਿਹੜਾ ਬਿਸਤਰਾ ਵੀ ਉਹ ਲੈ ਜਾ ਸਭ ਕੁਛ
ਤਿੰਨ ਕੇ ਆਇਆ ਮੈਂ ਤੇ ਹਾਂ ਪਰ ਇੱਕ ਵਾਰੀ ਗਿਆ ਫਿਰ ਨਹੀਂ ਤੇ ਜਿਹੜੇ ਸਾਡੇ- ਕਦੀ ਚਿੱਠੀ ਪੱਤਰ ਉਹਨਾਂ ਦੇ ਨਾਲ ਚਲਦੀ ਰਹੀ ਬਾਅਦ ਚੋਂ ਕੋਈ ਉਹਨਾਂ ਨੂੰ ਖਤ ਖੁਤ ਆਂਦਾ ਰਿਹਾ ਉਹਨਾਂ ਦਾ? ਨਹੀਂ ਫਿਰ ਉਹ ਆਪਣਾ ਉਹਨਾਂ ਖਾਸ ਕੋ ਫਿਰ ਕੀ ਪਾਣਾ ਜਿਹੜੇ ਤਿੰਨ ਚਾਰ ਸਾਡੇ ਕਮਾਉਂਦੇ ਘਰ ਉਹਨੂੰ ਮੈਂ ਦੇ ਆਇਆ ਇੱਧਰ ਮੇਰੇ ਪਿੰਡ 'ਚ ਰਹਿੰਦੇ ਉਹਨਾਂ ਵੀ ਖਾਇਆ ਸਹੀ। ਅੱਲਾ ਵੀ ਖਾਇਆ ਅੱਲਾ ਪਾਉਂਦੇ ਤੇ ਹੁਣ ਮੈਂ ਅੱਲਾ ਨੂੰ ਕਹਿਣਾ ਜੋ ਮੈਨੂੰ ਲੈ ਚੱਲ ਹਾਂ। ਫਾਕਣਾ ਨਹੀਂ ਅਗਰੀਆਂ ਮੰਜ਼ਲਾਂ ਬੜੀਆਂ ਔਖੀਆਂ ਨੇ ਅੱਲਾ ਮਾਫੀ ਦੇ ਦੇ ਅੱਲਾ ਖੈਰ ਕਰੇ, ਅੱਲਾ ਖੈਰ ਕਰੇ, ਅੱਲਾ ਪਾਕ ਤੁਹਾਨੂੰ ਸਿਹਤ ਦੇਵੇ। ਹੁਣ ਮੈਨੂੰ ਲੈ ਕੇ ਨਹੀਂ ਜਾਂਦਾ ਬਹੁਤ ਮਹੀਨਾ ਚਿਰ ਹੋ ਗਿਆ ਮਗਾ ਹਾਂ ਹਾਂ ਮੇਰਾ ਭਰਾ ਚਲਿਆ ਵੀ ਗਿਆ ਭਾਈ ਫੌਤ ਹੋ ਗਿਆ? ਹਾਂ ਅੱਛਾ ਕਦੇ ਨਿਕਲ ਨਹੀਂ ਸਕਦੀ 8-10 ਸਾਲ ਹੋ ਗਏ 8-10 ਹੋ ਗਏ ਮਿਲੇ ਬਸ ਬੈਠਾ ਨਮਾਜ਼ ਪੜ੍ਹ ਲੈਣਾ 8 ਸਾਲ ਦਾ ठीक है बुजुर्गों, बड़ी मेहरबानी, शुक्रिया जी। ਉਹ ਭਾਈ ਮੇਰੀ